साहिबदा सिद्धांत है कि धर्म तो सीध लैके राजनीति कर। बिल्कुल जिहड़े सवाल उठ रहे ने SGPC ते जां जथेदार साहिब ते इह बहुत ही सत्कारयोग हस्ती ने श्रोमणी गुरुद्वारा प्रबंधक कमेटी के प्रधान साहब तुसीं और जथेदार साहिब, पर उन्हां ते सवाल जवाब हुंदे ने कि कितना किते परिवारवाद का कब्जा हो गया। बड़ा अफसोस हुंदा जी मेरी गल। गुरु साहब हाजिर न समझ के कि मेरे प्रधान जी ने अज तक मैं किसी टीचर की सिफारिश नहीं पाई, किसी प्रिंसीपल की सिफारिश नहीं पाई, किसी सेवादार को लाने वास्ते कभी टेलीफोन नहीं। सच्चाई मैं तुझे नहीं मनाना, मैंने पता लोगों नहीं मनाना। ही अच्छ सवाल करते ना सौदे साधन माफ़ी दी गई ता ही लगातार लोगों के वालों सवाल थे, बड़ी सिरमौर संस्था से सारे लोग नतमस्तक थी गए। सानू तो श्री अकाल तख्त साहब का उदो हुक्म आया कि यह जी कार्रवाई है इन अपने रेजोल्यूशन पास करो क्योंकि सौदे साहब ने माफ़ी मांग ली। माफ़ी मंगी गई थी, चलो बाद की है कि नहीं मैनू नहीं पता, ना मैं उस एपीसोड च ये तो अगे मैं कुछ नहीं पता कि कौन उत्थे बैठा किदा माफ़ी आई पता नहीं है जो दस नहीं, मैं झूठ बोल नहीं सकता, यही प्रॉब्लम है। किसी का कार्यकाल पूरा हो चुका है, कदों तक सोना हो सकता जो तो मर्जी हो। राजनीति की गल की जाए तो तुम भी विधानसभा दी चोणां लड़ते हो, ऐरती कितों लड़ोगे, लत तो तुम हो गए युवराज जी उम्मीदवार? असी संगत के हिसाब से संगत कह रही है कि तुम आप लड़ो, अपने भी भैन भरा ने चलो भी देखो अमृतधारी सिख ने जिन्हों के वालों दोष लाए जाते। देखो वो अमृतधारी जरा हों वो कभी गुरु घर से कभी गुरु नहीं करता, पर क्यों करना पाया बुलाउणगियां। राज बिना नहीं धर्म चले हैं, धर्म बिना सब दले मले हैं। श्री गुरु हरगोबिंद साहब ने मीरी पीरी दियां दो तलवारां पहनियां और सिद्धांत दिता सिख धर्म नूं कि धर्म तो सीध लैके राजनीति की जा सकती है, पर पिछले दौर दे विच बहुत सारे किंतु परंतु हुए ने। इन्हां तमाम मुद्दे ते गलबात करन दे लई मेरे नाल श्रोमणी गुरुद्वारा प्रबंधक कमेटी के प्रधान बीबी जगीर कौर जी मौजूद ने। बीबी जी स्वागत है, सत श्री अकाल। वाहिगुरू जी का खालसा, वाहिगुरू जी की फतह। बीबी जी सब तो पहला सवाल, क्योंकि तुसीं पहले औरत हो जिहड़ी SGPC दे प्रधान, अपने कार्यकाल दे विच की प्राप्तियां रहियां ने तुहाडी? देखो सब तो पहला तो मैं परमात्मा का शुक्रगुजार करती हाँ कि 100 साल के इतिहास में जे किसी औरत को माण मिले है सिरमौर संस्था श्रोमणी गुरुद्वारा प्रबंधक कमेटी की बतौर मुख सेवादार होने का, तो एक गुरु साहब जी ने समर्थ गुरु सिर हाथ धर के बहुत बड़िया बख्शा दी। ये पंथ के सारे नुमाइंदियों का श्रोमणी गुरुद्वारा प्रबंधक कमेटी के मैंबर का श्रोमणी अकाली दल जिहड़े हमेशा ही उस संस्था की सेवा दे विच हमेशा तत्पर रहिंदा उन्हां दा मैं धन्नवाद करदी हाँ, प्रधान साहब जी का सारी जथेबंदी का जिन्हां ने मेरे विश्वास किया। सब तो पहला तो मैं 16 मार्च 1999 नूं इस जगह दे उत्ते सेवा की, उदों साहिब श्री गुरु गोबिंद सिंह जी के 300 साल प्रकाश के संबंध खालसा पंथ के 300 साल के संबंध में समागम बहुत वड्डी शताब्दी जिहड़ी सी श्री आनंदपुर साहब की धरती पर चल रही थी। इन्नी बड़ी गिनती में संगत आई हैं कि उन्होंने सेवा संभाल करनी, उन्होंने प्रबंध करने, ये शायद परमात्मा ने आप ही जिस तरह कहिंदे ना कि सतगुरु आप ही संगतां नूं बुला लैंदे ते आप ही तोड़ दिंदे है, वो सारियां सेवावां बहुत कामयाब हुई। उदों भी बड़िया वड्डिया खालसे दे संबंध में भी शहीदों के संबंध में भी फतेहगढ़ साहब चमकौर साहब जां कह लो तुसी मुक्तसर की धरती के उत्ते वो सारे समागम किए गए, बड़े कार्ज किए, वक्-वक् थावां ते स्कूल खोले कॉलेज खोले, ये सेवावां उदों जिते गुरमत का प्रचार प्रसार किया बड़िया वड्डिया जिम्मेवारियां सी। उस तो बाद 400 साल जदों आया उदों भी श्री हरिमंदर साहब च मनाया गया बार
दरबार साहब, उस वेले भी बतौर मैं स्टेज 71 काम किया, उहदे विच भी परमात्मा ने बड़ी बख्शिश की कि दुनिया भर की संगत उत्थे पहुंची ते वड्डे लीडर दलाई लामा वर्गे वख-वख धर्मां दे लोग आए, खैर वह भी कंट्रोल किया। जिन्नियां भी शताब्दियां अज तक आईयां, मेरा ख्याल है कि जदों दी मैं मैनू तकरीबन 96 तो लैके 25 साल हो गए है बतौर श्रोमणी गुरुद्वारा प्रबंधक कमेटी मैंबर, तो हर साल कोई समागम हो गया, कोई शताब्दी हो गई, जिन्नियां भी शताब्दियां आईयां उहदे विच सब तो पहली भूमिका जी रही है तो मान गुरु साहब जी ने माण बख्श किया कि सब तो वड्डियां जिम्मेवारियां सेवादार नूं दित्तियां। 550 साल गुरु नानक साहब जी का पिछले साल 2 साल पहला मनाया गया सी, उहदे विच भी भावें मैं मुख सेवादार नहीं सी पर सरदार गोबिंद सिंह लौंगोवाल साहब के नाल उस शताब्दी दी जिम्मेवारियां पार्टी ने जथेबंदी ने मैनू दित्तियां कि तुसीं अग्गे कोई करो, क्योंकि तजर्बा इन्ना हो चुका सी कि उहदे प्रबंध करने उहदी सेवा करनी, तो गुरु नानक साहब जी ने इन वडियाइया दित्तियां कि वो बड़ी वड्डी कामयाबी मिली। सो सारे कार्य जिहड़े आ जिथे गुरमत की सेवा संभाल की गल है, गुरुद्वारे की सेवा संभाल की गल है, उत्थे उन्होंने समय के दौरान जिहड़े जिन्ने मुलाजम से उन्हां मुलाजमान की बहुत ही नवे सिर तो भर्तियां भी कीतियां, जिथे कमियां सी कालजां च स्कूलों च सारे बैकलॉग जिहड़ा सी पूरा किया। यूनिवर्सिटी उस वेले असी खोली सी जदों 400 साल गुरु ग्रंथ साहिब का मनाया गया सी, क्योंकि विश्व सिख गुरु ग्रंथ साहिब यूनिवर्सिटी जी ना वो इस वो नाँ उत्ते खोली सी जो 400 साल गुरु ग्रंथ साहिब पहले प्रकाश का मनाया गया। सो वड्डियां प्राप्तियां कालजां दे विच प्रोफेसर बैकलॉग पूरे करने, सब तो वड्डी गल जी उस वेले सी अहम कि साडे मुलाजम जिहड़े सी भावें श्रोमणी कमेटी दे सी भावें कोई सी हस्पतालां दे यूनिवर्सिटियां दे कालजां दे, वो बहुत घट पेमेंट के उत्ते जां दिहाड़ी के उत्ते लगे हुए सीगे ते किसी दी सिक्योरिटी नहीं सी सर्विस दी उस वेले, क्योंकि मैनू शौक सी मैं सर्विस विच हो गई सी एज ए टीचर काम किया मैथमेटिक्स दा, ये शौक पूरा करन वास्ते उन्हां दी सिक्योरिटी सर्विस बनाउण वास्ते मैं पूरे रूल्स एंड रेगुलेशन बनाए। रूल्स एंड रेगुलेशन बनाउण करके वो इन्ना होया कि उन्हां दे जिहड़े ग्रेड सीगे, तुसीं हैरान होवोगे कि स्कूलों कालजां दे विच जिहड़े गवर्नमेंट दे पे कमीशन दे ग्रेड सी वो लागू कर दिते। बड़ा मुलाजमान विच उत्साह वधिया, बड़ा उन्हां दा काम करन दी भावना वधी, ते अज तक भी वो याद करदे आ कि जे किसी ने श्रोमणी गुरुद्वारा प्रबंधक कमेटी च रूल्स एंड रेगुलेशन बनाए, जे कोई पे ग्रेड लागू किए, जे कोई सर्विस रूल्स बनाए तो ये उस वेले दे बने से। सो ये चीज़ा जिहड़ियां नवां जिहड़ा सी ट्रेंड जिहड़ा सी पैदा किया, और कंप्यूटराइजेशन भी उस वेले करनी शुरू की। बिजय तुसीं लंबे समय तो संस्था दे नाल जुड़े हुए हो, सिख धर्म की सब तो सरमौर संस्था है जी, कितना कितने लगता नहीं है कि पिछले 1.5-2 दहाकों तो बहुत वाद विवाद के बहुत, तुम हूँ जो श्रोमणी गुरुद्वारा प्रबंधक कमेटी के प्रधान तो इमारतों को ढाने के मामले के उपर जां होर वख वख मुद्दों पर एस जी पी सी का जिहड़ा कद सीगा वह कद के विच गिरावट आई है? नहीं, कद च गिरावट नहीं आ सकती, ना वो फंक्शनिंग गिरावट आ सकती है। ये कुछ लोग जो पंथ विरोधी होंगे है ज कुछ एजेंसिया ने छड़े होंगे है, उन्हां दी ड्यूटी ये हुंदी है कि असी कोई भी काम आवे उहदे विच असी अड़िका डाउणा। देखो श्रोमणी गुरद्वारा प्रबंधक कमेटी दीआं संस्थावां दा जिहड़ा साडा सारा इंफ्रास्ट्रक्चर है वह एडा मजबूत और इन्ना वधिया ढंग नाल बणिया हुंदा है कि वह चीज़ां नूं कोई नहीं दसदा, लेकिन जदों असी कार्ज करदे हैं तो उहनां नूं एक भरा पैंदा कि नवां कार्ज जिहड़ा हुंदा इहदे च कोई ना कोई ऐसा शोशा छड्डीए जिहदे नाल लोकां दा जिहड़ा ध्यान होर पासे जाए। तो मान लो कि लखां लोग उत्थे लंगर छकदे आ, लखां संगतां आउंदियां ने श्रद्धावान, ये नहीं कि कल्ले ओह लंगर छकण आउंदियां, वो गुरु पातशाह नूं अपना दसवंध भी भेंट करन आउंदियां, वह गुरु साहब जी के चरणों में नतमस्तक भी होंदियां, गुरु साहब का उपदेश भी लैंदियां, लेकिन वो लोग देखते कि इत्थे लखां लोग डेली आ रहे हैं, हर गुरुद्वारे च डेली आ रहे हैं, उन्होंने खर्चे भी है, उन्होंने सेवावां भी है, उन्होंने जिम्मेवारियां भी है, उन्होंने जी मुलाजमत है मेरा ख्याल इन संगत सामभण वास्ते पैर पैर के उत्ते साढ़े सेवादार रखने पेंदे, मुलाजम रखने पेंदे। तुम ये हिसाब लाओ भी स्कूलों कालजा के पा के गुरुद्वार के पा के तकरीबन 22-23 हज़ार मुलाजम है साढ़े, हूँ इन्हों की 440 करोड़ तो उत्ते तनखाही है जे देखिए, और बजट भी तो वड्डा है। नहीं मैं वह भी तुम्हें समझा दें, जोड़ा बजट हों जी लोगों के मन च एक भुलेखा शायद तुम्हें भी ना पता हो बजट है कि कह देंगे कि बजट बड़ा वड्डा, बजट बड़ा वड्डा, साडा बजट आउंदा कित्थों? साडा बजट केवल तो केवल जो संगतां दे संबंध भेंट करदियां गुरु ग्रंथ साहिब जी की हाजिरी च मत्था टेक के गोलक दे विच,
ਉਹ ਕੋਈ 2 ਪਾਵੇ, 5 ਪਾਵੇ, 10 ਪਾਵੇ, 1 ਪਾਵੇ, 100 ਪਾਵੇ, ਲੱਖ ਪਾਵੇ, ਇਹ ਉਹਦੀ ਮਰਜ਼ੀ ਹੈ। ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਥਾਂ ਤੋਂ ਉਗਰਾਹੀ ਨਹੀਂ ਕਰਨ ਜਾਂਦੀ, ਇਹ ਵੀ ਸਾਡਾ ਇਤਿਹਾਸ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਕੇਵਲ ਗੋਲਕਾਂ ਜਿਹੜੀਆਂ ਗੁਰੂ ਸਾਹਿਬ ਜੀ ਦੇ ਦਸਵੰਧ ਸੰਗਤਾਂ ਦਾ ਹੁੰਦਾ, ਉਹਦੇ ਤੋਂ ਹੀ ਮੁਲਾਜ਼ਮ ਦੀ ਤਨਖਾਹ, ਉਹਦੇ ਤੋਂ ਹੀ ਲੰਗਰਾਂ ਦੇ ਖਰਚ, ਉਹਦੇ ਤੋਂ ਹੀ ਇਨਫਰਾਸਟਰਕਚਰ, ਉਹਦੇ ਤੋਂ ਹੀ ਸੇਵਾਵਾਂ, ਬਾਕੀ ਉਹਦੇ ਤੋਂ ਹੀ ਐਜੂਕੇਸ਼ਨ ਨੂੰ ਜਿੰਨਾ ਫੰਡ ਵੱਧ ਤੋਂ ਵੱਧ ਦਿੱਤਾ ਜਾ ਸਕਦਾ ਉਹ ਦਿੰਦੀ ਹੈ। ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਜੇ ਸਾਡੇ 3-4 ਤਰ੍ਹਾਂ ਦੇ ਗੁਰਦੁਆਰੇ ਹੈ, ਏ ਗ੍ਰੇਡ, ਬੀ ਗ੍ਰੇਡ, ਸੀ ਗ੍ਰੇਡ, ਜਿਹੜੇ 85 ਦੇ ਥੱਲੇ ਆਉਂਦੇ ਆ, ਸੈਕਸ਼ਨ 85 ਦੇ। ਜਿਹੜੇ ਸੀ ਗ੍ਰੇਡ ਦੇ ਗੁਰਦੁਆਰੇ ਆ ਉਹਨਾਂ ਦੇ ਆਪਣੇ ਹੀ ਖਰਚੇ ਪੂਰੇ ਕਰਨੇ ਬੜੇ ਔਖੇ ਆ। ਬੀ ਗ੍ਰੇਡ ਦੇ ਗੁਰਦੁਆਰੇ ਆ ਉਹ ਕਿਤੇ 25% ਜਿਹੜਾ ਅਸੀਂ ਦਸਵੰਧ ਲਾਉਂਦੇ ਇਹਨਾਂ ਗੁਰਦੁਆਰਿਆਂ ਨੂੰ, ਉਹ ਦਸਵੰਧ ਜਾਂਦਾ ਸ਼੍ਰੋਮਣੀ ਕਮੇਟੀ ਦੇ ਖਾਤੇ 'ਚ, ਬਾਕੀ ਸਾਰਾ ਹੀ ਖਰਚਾ ਉਹ ਗੁਰਦੁਆਰੇ ਦਾ। ਜਿੰਨਾ ਵੀ ਖਰਚਾ ਹੋਏਗਾ ਗੋਲਕ 'ਚੋਂ ਜੋ ਮਾਇਆ ਆਉਣੀ ਹੈ, ਦੁਕਾਨਾਂ ਤੋਂ ਜੋ ਆਇਆ, ਤੁਹਾਡੇ ਕਹਿਣ ਦਾ ਮਤਲਬ ਕਿ ਬਜਟ ਘੱਟ ਹੈ, ਖਰਚੇ ਜ਼ਿਆਦਾ? ਬਜਟ ਖਰਚੇ ਸ਼ਾਇਦ ਲੋਕਾਂ ਨੂੰ ਸਮਝ ਨਹੀਂ। ਬਜਟ ਹੁੰਦਾ ਕਿ ਜੋ ਸੰਗਤ ਨੇ ਮੱਥਾ ਟੇਕਣਾ ਸੀ, ਐਸਟੀਮੇਟ ਲਾਉਣਾ ਹੁੰਦਾ ਕਿ ਇਸ ਸਾਲ 'ਚ ਇੰਨਾ ਆਇਆ ਸੀ, ਅੱਗੋਂ ਸਾਨੂੰ ਐਸਟੀਮੇਟ ਹੈ ਇੰਨਾ। ਮੰਨ ਲਓ ਕੋਵਿਡ ਆ ਗਿਆ, ਕੁਦਰਤੀ ਆਫਤ ਆ ਗਈ, ਉਸ ਵੇਲੇ 230 ਕਰੋੜ ਘੱਟ ਆਈ ਆਮਦਨ। ਹੁਣ ਜਿਹੜੀ ਬਜਟ ਹੈ, ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ ਕਿ ਸਾਨੂੰ 25% ਅਸੀਂ ਗੁਰਦੁਆਰੇ ਤੋਂ ਲੈਣਾ ਹੁੰਦਾ ਸ਼੍ਰੋਮਣੀ ਕਮੇਟੀ ਨੇ, ਠੀਕ ਹੈ, ਐਜੂਕੇਸ਼ਨ ਫੰਡ ਅਤੇ ਧਰਮ ਪ੍ਰਚਾਰ ਫੰਡ ਜਾਂ ਜਨਰਲ ਬੋਰਡ ਫੰਡ। ਇਹ ਇਸ ਵਾਰੀ ਜਿਹੜਾ ਬਜਟ ਸੀ ਉਹ ਸੀ 915 ਕਰੋੜ ਰੁਪਈਆ ਸਾਰੇ ਗੁਰਦੁਆਰਿਆਂ ਦਾ, 915 ਕਰੋੜ। ਹੁਣ ਇਹਦੇ ਵਿੱਚੋਂ 25% ਜਿਹੜਾ ਆਉਣਾ ਸੀ ਉਹ ਆਉਣਾ ਸੀ ਧਰਮ ਪ੍ਰਚਾਰ ਫੰਡ, ਜਨਰਲ ਬੋਰਡ ਫੰਡ ਅਤੇ ਸ਼੍ਰੋਮਣੀ ਕਮੇਟੀ ਦਾ ਫੰਡ, ਐਜੂਕੇਸ਼ਨ ਦਾ ਫੰਡ। ਜੇ 87 ਦੇ ਗੁਰਦੁਆਰੇ ਜਿਹੜੇ ਆਉਂਦੇ ਆ ਜਿਹੜੇ ਲੋਕਲ ਕਮੇਟੀਆਂ, ਉਹਦੇ 'ਚੋਂ ਦਸਵੰਧ ਆਉਂਦਾ ਹੁੰਦਾ 10%, ਉਹ ਬਹੁਤ ਘੱਟ, ਕੋਈ 20-25 ਗੁਰਦੁਆਰੇ। ਜੇ 300 ਗੁਰਦੁਆਰਾ 200 ਹੋਇਆ ਤਾਂ 20-25 ਗੁਰਦੁਆਰੇ 'ਚੋਂ ਆਏਗਾ, ਬਾਕੀ ਸਭ ਆਪਣੀਆਂ ਤਨਖਾਹ ਪੂਰੀਆਂ ਕਰਦੇ, ਆਪਣੇ ਖਰਚ ਕਰਦੇ। ਪਰਮਿਸ਼ਨ ਜ਼ਰੂਰ ਸਾਡੇ ਕੋਲ ਲੈਂਦੇ ਆ ਜੀ, ਜ਼ਮੀਨ ਦੀ ਅਸੀਂ ਬੋਲੀ ਕਰਨੀ ਹੈ, ਇਹ ਕਰਨਾ। ਠੀਕ ਹੈ ਬੀਬੀ ਜੀ, ਮੈਂ ਇੱਕ ਦੱਸਣ ਲੱਗੀ ਤੁਹਾਨੂੰ, ਮੈਂ ਬਜਟ ਕਲੀਅਰ ਕਰਨਾ ਕਿਉਂਕਿ ਤੁਹਾਡੇ ਮਨਾਂ 'ਚ ਭੁਲੇਖੇ ਬੜੇ ਲੋਕਾਂ ਦੇ, ਸਰਕਾਰ ਤੋਂ ਵੱਡਾ। 915 ਕਰੋੜ ਗੁਰਦੁਆਰਿਆਂ ਦਾ, 215 ਕਰੋੜ ਹੋਇਆ ਸੀ ਐਜੂਕੇਸ਼ਨ ਵਾਲਿਆਂ ਦਾ। ਹੁਣ ਐਜੂਕੇਸ਼ਨ ਵਾਲਿਆਂ ਦਾ ਫੰਡ ਵਿੱਚੋਂ ਸਾਨੂੰ ਕੁਛ ਨਹੀਂ ਮਿਲਦਾ, ਕਾਲਜਾਂ, ਸਕੂਲਾਂ, ਯੂਨੀਵਰਸਿਟੀਆਂ ਤੋਂ ਸਾਨੂੰ ਕੁਛ ਨਹੀਂ ਮਿਲਣਾ, ਸਗੋਂ ਅਸੀਂ ਹਮੇਸ਼ਾ ਹਰ ਸਾਲ ਬਜਟ ਰੱਖਦੇ ਹਾਂ ਕਿ ਜੇ ਉੱਥੇ ਲੋੜ ਪੈ ਜੇ ਤਾਂ 25-30 ਕਰੋੜ ਰੁਪਈਆ ਅਸੀਂ ਉਹਨਾਂ ਲਈ ਰੱਖਦੇ ਹਾਂ ਐਜੂਕੇਸ਼ਨ ਫੰਡ। ਸਾਡੇ ਕੋਲ ਇਸ ਸਮੇਂ ਦੇ ਵਿੱਚ ਫੰਡ ਜਿਹੜਾ ਸੀਗਾ ਉਹ 183 ਕਰੋੜ ਦਾ ਇਸ ਸਾਲ ਦਾ ਬਜਟ ਹੈ ਸ਼੍ਰੋਮਣੀ ਕਮੇਟੀ ਦਾ, ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ 183 ਕਰੋੜ ਆਉਣਾ ਸਾਨੂੰ। ਅਜੇ ਤੱਕ 183 ਕਰੋੜ ਨਹੀਂ ਕੁਲੈਕਟ ਹੁੰਦਾ, ਕਿਉਂ? ਗੁਰਦੁਆਰੇ ਦੀ ਆਮਦਨ ਮੁੱਕ ਗਈ ਕੋਵਿਡ ਕਰਕੇ, ਲੋਕ ਜਿਹੜੇ ਹੈ ਦੁਬਧਾ 'ਚ ਇੰਨਾ ਦੁਨੀਆਂ ਨੂੰ ਪਾਤਾ ਕਿ ਨਹੀਂ ਜੀ ਇੱਥੇ ਚੜਾਵਾ ਨਾ ਚੜੋ ਜੀ, ਇੱਥੇ ਗੋਲਕਾਂ 'ਚ ਨਾ ਪਾਓ ਜੀ, ਇੱਥੇ ਐਵੇਂ ਹੀ ਜਾਂਦਾ ਜੀ, ਇੱਥੇ ਲੁੱਟੀ ਜਾਂਦੇ ਜੀ, ਇੱਥੇ ਖਾਈ ਜਾਂਦੇ ਜੀ। ਸਵਾਲ ਸੁਣਿਓ ਕਿ ਗੁਰੂ ਸਾਹਿਬ ਦਾ ਸਿਧਾਂਤ ਹੈ ਗੁਰੂ ਕੀ ਗੋਲਕ ਗਰੀਬ ਦਾ ਮੂੰਹ, ਕੀ ਉਸ ਸਿਧਾਂਤ ਦੇ ਉੱਪਰ ਇਹ ਖਰੀ ਉਤਰੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ ਲੋਕਾਂ ਦੇ ਵੱਲੋਂ ਸਵਾਲ ਵੱਡੇ ਖੜੇ ਕੀਤੇ ਜਾਂਦੇ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਲਦੀ ਹੀ ਸਿਧਾਂਤ ਇਸ ਨੂੰ ਹੈ, ਪਰ ਦੋਸ਼ ਲੱਗੇ ਨਾ? ਨਹੀਂ, ਦੋਸ਼ ਲਾਉਣ ਦੇ ਵਿੱਚ ਤੁਸੀਂ ਦੇਖੋ, ਦੋਸ਼ ਲਾਉਣ ਵਾਲੇ ਟੀਨਾਂ ਦੇ ਦੋਸ਼ ਲੱਗੇ? ਨਹੀਂ, ਦੋਸ਼ ਲਾ, ਦੇਖੋ ਗੱਲ ਸੁਣੋ, ਦੋਸ਼ ਲਾਉਣ ਵਾਲੇ ਸ਼ਾਇਦ ਕਦੀ ਗੁਰਦੁਆਰੇ ਨਾ ਗਏ ਹੋਣ, ਜਿਹੜੇ ਗੁਰਦੁਆਰੇ ਕਦੀ ਜਾ ਕੇ ਮੱਥਾ ਨਹੀਂ ਟੇਕਦੇ ਦੋਸ਼ ਉਹ ਲਾਉਂਦੇ ਹੁੰਦੇ ਆ, ਕਦੀ ਦੋਸ਼ ਦੂਜਾ ਨਹੀਂ ਲਾਉਂਦਾ। ਜਿਹੜਾ ਸੇਵਾ ਕਰਦਾ ਉਹ ਦੋਸ਼ ਨਹੀਂ ਲਾਉਂਦਾ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਉਹ ਤਾਂ ਕਹਿੰਦੇ ਜੀ ਜਿੰਨਾ ਸਰਕਾਰ ਦਾ ਬਜਟ ਹੈ ਸ਼੍ਰੋਮਣੀ ਕਮੇਟੀ ਦਾ ਉਹ ਤੋਂ ਵੱਡਾ ਬਜਟ ਹੈ, ਲੋਕਾਂ ਨੂੰ ਕੀ ਪਤਾ ਹੈ? ਇਹੀ ਧਾਰਨਾ ਕੀ ਹੈ, ਕੀ ਸਮਝਿਆ ਜਾਂਦਾ? ਇਹੀ ਹੈ ਨਾ, ਮੈਂ ਤਾਂ ਤੁਹਾਨੂੰ ਦੱਸ ਰਹੀ ਹਾਂ ਕਿ ਜਦੋਂ ਅਸੀਂ ਟੈਂਡਰ ਕਰਦੇ ਹਾਂ, ਉਹ ਧੀ ਦਾ ਟੈਂਡਰ, ਵੱਖ ਵੱਖ ਟੈਂਡਰ ਆਉਂਦੇ ਆ, ਉਹਦੇ 'ਚ ਬੈਠ ਕੇ ਸਬ ਕਮੇਟੀ ਫੈਸਲਾ ਕਰਦੀ ਹੈ, ਨੈਗੋਸ਼ੀਏਸ਼ਨ ਵੀ ਕਰਦੇ ਆ, ਘੱਟ ਰੇਟ ਵੀ ਕਰਦੇ ਆ। ਜੇ ਘਿਓ ਦੇ ਵਿੱਚ ਕਿਸੇ ਨੇ ਗਲਤੀ ਕੀਤੀ ਹੈ, ਉਹ ਕੰਪਨੀ ਨੇ ਕੀਤੀ ਹੈ, ਸ਼੍ਰੋਮਣੀ ਕਮੇਟੀ ਨੇ ਨਹੀਂ ਕੀਤੀ, ਇਮੀਜੀਏਟ ਜਦੋਂ ਸ਼ਿਕਾਇਤ ਆਉਂਦੀ ਹੈ ਉਹਨੂੰ ਡਿਫਾਲਟਰ ਕਰ ਦਿੱਤਾ। ਇਹਦੇ 'ਚ ਅੰਦਰ ਦਾ ਬੰਦਾ ਕੋਈ ਇਨਵੋਲਵ ਨਹੀਂ ਸੀਗਾ? ਕੋਈ ਨਹੀਂ, ਅੱਜ ਤੱਕ ਨਹੀਂ ਕਦੀ ਹੋਇਆ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਜੀ, ਸਾਡੀ ਸਬ ਕਮੇਟੀ ਬਣਦੀ ਹੈ ਜਿਹੜੀ ਟੈਂਡਰ ਖੋਲ੍ਹਦੀ ਹੈ ਔਰ ਸਾਰੀਆਂ ਕੰਪਨੀਆਂ ਨੂੰ ਬੁਲਾਉਂਦੀ ਹੈ, ਬੁਲਾ ਕੇ ਫਿਰ ਉਹਨਾਂ ਨਾਲ ਨੈਗੋਸ਼ੀਏਸ਼ਨ ਕਰਦੀ ਹੈ, ਉਹਨਾਂ ਨੂੰ ਕੁਆਲਿਟੀ ਦੱਸਦੀ ਹੈ ਵੀ ਸਾਨੂੰ ਇੱਦਾਂ ਦਾ ਘਿਓ ਚਾਹੀਦਾ। ਜੇ ਕਿਤੇ ਕੋਈ ਗਲਤੀ ਕਰਦਾ, ਪਿਛਲੀ ਵਾਰ ਦੁੱਧ ਵਿੱਚ ਵੀ ਹੋ ਗਿਆ, ਦੁੱਧ ਅਸੀਂ ਲੈਂਦੇ ਡੇਅਰੀ ਤੋਂ ਲੈਂਦੇ ਸੀਗੇ, ਦੁੱਧ ਵਿੱਚ ਗਲਤੀ ਨਿਕਲੀ, ਪਤਾ ਨਹੀਂ ਕੀ ਮਿਲਾਇਆ ਕਿ ਉਹਦਾ ਪਨੀਰ ਨਹੀਂ ਸੀ ਬਣਦਾ। ਮਤਲਬ ਕਹਿਣ ਤੋਂ ਭਾਵ ਕਿ ਜਿਹੜੀ ਚੀਜ਼ ਕੋਈ ਕੁਆਲਿਟੀ ਘਟੀਆ ਦਿੰਦੇ ਆ, ਜਦੋਂ ਸਾਡੀ ਨਜ਼ਰ 'ਚ ਆਉਂਦਾ ਉਸ ਵੇਲੇ ਅਸੀਂ ਇਹਨੂੰ ਡਿਫਾਲਟਰ ਕਰਕੇ ਕੱਢ ਦਿੰਦੇ ਹਾਂ, ਦੂਜੇ ਨਾਲ ਕਿਤੇ ਨੈਗੋਸ਼ੀਏਸ਼ਨ ਕੀਤੀ ਜਾਂਦੀ ਹੈ, ਟੈਂਡਰ ਕੀਤਾ ਜਾਂਦਾ। ਜਿਹੜਾ ਇਹ ਬਜਟ ਹੁੰਦਾ, ਉਸ ਬਜਟ ਨੂੰ ਅਸੀਂ ਦੇਖੋ, ਮੇਰਾ ਖਿਆਲ ਹੈ ਰੋਜ਼ ਦੀ ਮੇਰੇ ਹੱਥਾਂ ਨਾਲ ਪਤਾ ਨਹੀਂ ਕਿੰਨੇ ਕੁ ਲੋਕ ਆਉਂਦੇ ਜਿਹੜੇ ਕਿ ਮੈਂ ਬਿਮਾਰ ਹਾਂ ਜੀ, ਮੇਰੇ ਇਲਾਜ ਲਈ ਪੈਸੇ ਚਾਹੀਦੇ ਆ ਜੀ, ਮੇਰਾ ਬੱਚੇ ਪੜ੍ਹਦੇ ਆ ਜੀ, ਉਹਦੀ ਫੀਸ ਨਹੀਂ ਦਿੱਤੀ ਜਾਂਦੀ ਜੀ, ਫੀਸ ਲਈ ਪੈਸੇ ਦਿਓ, ਮੈਂ ਗਰੀਬ ਹਾਂ ਜੀ, ਮੇਰਾ ਰੁਜ਼ਗਾਰ ਕੋਈ ਨਹੀਂ, ਮੈਂ ਪੜ੍ਹਾਈ ਕਰਨੀ ਹੈ ਜੀ, ਮੈਨੂੰ ਪੈਸੇ ਦਿਓ,
ਜਾਂ ਕੋਈ ਮੈਂ ਵਿਧਵਾ ਹੋ ਗਈ ਹਾਂ ਜੀ, ਮੇਰਾ ਸੋਰਸ ਕੋਈ ਨਹੀਂ, ਮਤਲਬ ਇਸ ਤਰ੍ਹਾਂ ਦੇ ਲੋਕਾਂ ਨੂੰ ਅਸੀਂ ਜਿੱਥੇ ਉੱਥੇ ਭਰਤੀ ਕਰਦੇ ਹਾਂ। ਹਰ ਮੁਲਾਜ਼ਮ ਰੋਟੀ ਉੱਥੋਂ ਖਾਂਦਾ ਜਿਹੜਾ ਉਹਦਾ ਪਰਿਵਾਰ ਵੀ ਪੂਰਾ ਪਲਦਾ। 22,000 ਪਰਿਵਾਰ ਸਿੱਧਾ ਰੋਟੀ ਖਾ ਕੇ ਪਰਿਵਾਰ ਵੀ ਪਲਦਾ, ਰਿਸ਼ਤੇਦਾਰ ਵੀ ਉੱਥੋਂ ਪਲਦੇ, ਬਹੁਤ ਕੁਝ ਹੁੰਦਾ। ਹਰ ਸਹੂਲਤ ਉਹਨਾਂ ਦਿੱਤੀ ਜਾਂਦੀ ਹੈ, ਹਰ ਸਹੂਲਤ। ਹੁਣ ਤੁਸੀਂ ਇਹ ਦੱਸੋ, ਉੱਥੇ ਕੋਈ DC ਨਹੀਂ ਲੱਗੇ, IAS ਅਫਸਰ ਨਹੀਂ ਲੱਗੇ, IPS ਨਹੀਂ ਲੱਗੇ, PCS ਨਹੀਂ ਲੱਗੇ, ਉੱਥੇ ਉਹ ਲੋਕ ਹੈ ਜਿਨ੍ਹਾਂ ਨੂੰ ਕੋਈ ਨਹੀਂ ਚੱਲਦਾ ਵਿਚਾਰਿਆਂ ਨੂੰ। ਕੋਈ ਕਹਿੰਦਾ ਜੀ ਇਹਦੇ ਮੇਰੀ ਘਰ ਵਾਲਾ ਮਰ ਗਿਆ, ਮੇਰੇ ਬੱਚੇ ਨਿੱਕੇ ਨਿੱਕੇ ਹੈ, ਮੈਨੂੰ ਰੋਟੀ ਪਕਾਉਣ ਲਈ ਲਾ ਲਓ, ਮੈਨੂੰ ਸੇਵਾ ਕਰਨ ਲਈ ਲਾ ਲਓ। ਜਿੰਨੇ ਵੀ ਸਾਡੇ ਸੇਵਾਦਾਰ ਹੋਣਗੇ, ਲੋੜਵੰਦ ਹੀ ਹੋਣਗੇ। ਹਰ ਗੁਰਸਿੱਖ ਜਿਹੜਾ ਲੋੜਵੰਦ ਉੱਥੇ ਜਾ ਕੇ ਲੱਗਦਾ, ਔਰ ਅਨਇੰਪਲੋਇਡ ਕਈ MCOM ਵੀ ਹੈ, ਕੋਈ MA ਵੀ ਹੈ, ਕੋਈ MA ਵੀ ਹੈ, ਜਿਹੜੇ ਗੁਰਦੁਆਰਿਆਂ 'ਚ ਕਲਰਕਾਂ ਦੀ ਪੋਸਟ 'ਤੇ ਲੱਗੇ ਹੋਏ, ਵਰਸ਼ੇ ਦੀ ਪੋਸਟ 'ਤੇ ਲੱਗੇ ਹੋਏ ਹੈ। ਕਿਉਂ? ਅਨਇੰਪਲੋਇਮੈਂਟ ਹੈ। ਹੁਣ ਮੈਂ ਆਪਣੇ ਹੱਥਾਂ ਦੇ ਨਾਲ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦੀ ਹਾਂ ਕਿ ਜੇ ਤੁਸੀਂ ਅੱਜ ਹੀ ਦੇਖੋਗੇ ਨਾ, 1 ਸਾਲ ਨਹੀਂ ਅਜੇ ਮੈਨੂੰ 10 ਮਹੀਨੇ ਹੋਏ ਆ, ਅਜੇ 10ਵਾਂ ਮਹੀਨਾ ਜਾ ਰਿਹਾ, ਇੰਨੇ 10 ਮਹੀਨੇ ਸਰਕਾਰ ਨੇ 1,000 ਨੂੰ ਇੰਪਲੋਇਮੈਂਟ ਨਹੀਂ ਦਿੱਤੀ ਹੋਣੀ। 1,000 ਮੁਲਾਜ਼ਮ ਸਰਕਾਰ ਨੇ ਨਹੀਂ ਰੱਖਿਆ। ਤੁਹਾਡੀਆਂ ਗੱਲਾਂ ਠੀਕ ਨੇ। ਮੈਂ 1,000 ਸਵਾਲ ਇੱਥੇ ਹੈ ਕਿ ਬਹੁਤ ਸਾਰੀਆਂ ਸਿੱਖ ਸੰਸਥਾਵਾਂ, ਸਿੱਖ ਸੰਪਰਦਾਵਾਂ ਸਵਾਲ ਚੁੱਕਦੀਆਂ ਨੇ ਕਿ SGPC ਨਾਕਾਮ ਰਹੀ ਹੈ ਆਪਣੀਆਂ ਪ੍ਰਾਪਤੀਆਂ ਦੱਸਣ ਦੇ ਲਈ। ਦਰਅਸਲ ਨਾ ਜੀ, ਸਿੱਖ ਸੰਸਥਾਵਾਂ ਦੀ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਸਤਿਕਾਰਯੋਗ ਨੇ ਸਾਰੇ। ਹਰ ਗੁਰੂ ਘਰ ਜਿਹੜਾ ਬਣਿਆ ਹੋਇਆ ਸਤਿਕਾਰਯੋਗ ਹੈ, ਹਰ ਜਿਹੜਾ ਸੈਂਟਰ ਬਣਿਆ, ਕੇਂਦਰ ਬਣਿਆ, ਮਹਾਂਪੁਰਖਾਂ ਨੇ ਬਣਾਏ ਆ, ਸਤਿਕਾਰਯੋਗ ਹੈ। ਹਰ ਕੋਈ ਆਪਣੀ ਆਪਣੀ ਡਿਊਟੀ ਕਰਦਾ। ਅੱਜ ਤੱਕ ਇਹ ਦੱਸੋ, ਕਿਹੜੀ ਸੰਸਥਾ ਹੈ, ਕਿਹੜੀਆਂ ਧਾਰਮਿਕ ਜਥੇਬੰਦੀਆਂ ਨੇ ਜਿਨ੍ਹਾਂ ਨੇ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੋ? ਜਿਹੜੇ ਕੰਮ ਉਹਨਾਂ SGPC ਤੋਂ ਇਲਾਵਾ ਕੋਈ ਸੰਸਥਾ ਨਹੀਂ? ਦੇਖੋ ਉਹ ਵੱਖਰੀ ਗੱਲ, ਚੀਫ ਖਾਲਸਾ ਦੀਵਾਨ ਵਗੈਰਾ ਸਕੂਲ ਖੋਲ੍ਹੇ ਉਹਨਾਂ ਨੇ, ਉਹ ਆਪਣੇ ਸਕੂਲ ਖੋਲ੍ਹ ਕੇ ਉਹਨਾਂ ਨੂੰ ਰੋਟੀ ਦੇ ਰਿਹਾ, ਠੀਕ ਹੈ ਜੀ। ਸਟੱਡੀ ਸਰਕਲ ਵਾਲੇ ਜਿਹੜੇ ਆ ਉਹਨਾਂ ਨੇ ਮਤਲਬ ਬੱਚੇ ਨੂੰ ਪੜ੍ਹਾ ਰਹੇ ਆ, ਗੁਰਮਤਿ ਦੀ ਪੜ੍ਹਾਈ ਦੇ ਰਹੇ ਆ। ਮੇਰਾ ਕਹਿਣ ਤੋਂ ਭਾਵ ਕਿ ਜਿਹੜੇ ਕੇਂਦਰ ਨੇ, ਗੁਰਮਤਿ ਦੇ ਕੇਂਦਰ, ਗੁਰਦੁਆਰੇ ਜਿਹੜੇ ਆ, ਉਹ ਕਿੰਨੇ ਗੁਰਦੁਆਰੇ ਨੇ ਜਿਹੜੇ ਆਪਣੇ ਗੁਰਦੁਆਰਿਆਂ ਦੇ ਵਿੱਚ ਇੱਕ ਸੇਵਾਦਾਰ ਜਾਂ ਇੱਕ ਗ੍ਰੰਥੀ ਤੋਂ ਵੱਧ, ਜਾਂ ਦੋ ਸੇਵਾਦਾਰ ਤੋਂ ਗ੍ਰੰਥੀ ਤੋਂ ਵੱਧ ਕੋਈ ਰੱਖਦਾ ਹੋਵੇ? ਕੋਈ ਗੁਰਦੁਆਰੇ ਪਿੰਡਾਂ 'ਚ ਦੇਖ ਲਓ, ਕੋਈ ਡੇਰੇ ਵੇਖ ਲਓ, ਮਹਾਂਪੁਰਖਾਂ ਦੇ ਸਥਾਨ ਵੇਖ ਲਓ। ਉਸ ਮਹਾਂਪੁਰਖਾਂ ਦੇ ਸਥਾਨ 'ਤੇ 50-100 ਤਾਂ ਹੋਣਗੇ, ਪਰ ਉਹਨਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਹੈ, ਉਹ ਕੇਵਲ ਸ਼ਰਧਾ ਦੇ ਨਾਲ ਉੱਥੇ ਸੇਵਾ ਕਰਦੇ ਆ। ਇੱਥੇ ਜਿਹੜਾ ਵੀ ਕੰਮ ਕਰੇਗਾ ਉਹਨੂੰ ਅਸੀਂ ਰੁਜ਼ਗਾਰ ਦਿੰਦੇ ਹਾਂ, ਰੋਟੀ ਦਿੰਦੇ ਹਾਂ, ਉਹਦੇ ਪਰਿਵਾਰ ਪਾਲਣ ਵਾਸਤੇ ਦਿੰਦੇ ਹਾਂ, ਉਹਦੇ ਖਰਚੇ ਦਿੰਦੇ ਹਾਂ, ਉਹਨੂੰ ਤਨਖਾਹ ਦਿੰਦੇ ਹਾਂ। ਵਿਦਆਊਟ ਤਨਖਾਹ ਇੱਕ ਵੀ ਬੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਕੋਈ ਕੰਮ ਨਹੀਂ ਕਰਦਾ। ਇੱਕ ਗੱਲ ਤਾਂ ਇਹ ਦੇਖੋ, ਮਿਨੀਮਮ ਵੀ ਅਸੀਂ ਦਈਏ, ਮਿਨੀਮਮ ਵੀ ਲੰਗਰ ਪਕਾਉਣ ਵਾਲੀ ਬੀਬੀ ਨੂੰ ਅਸੀਂ 200-250 ਰੁਪਈਆ ਮਿਨੀਮਮ ਦਿੰਦੇ ਹਾਂ, 6-7 ਹਜ਼ਾਰ ਰੁਪਈਆ ਉਹਨੂੰ ਲੰਗਰ ਪਕਾਉਣ ਵਾਲੀ ਨੂੰ। ਕੋਈ ਸਥਾਨ ਦੇਖ ਲਓ ਜਿੱਥੇ ਕੋਈ ਨਾ ਲੈਂਦਾ ਹੋਏਗਾ। ਫਿਰ ਸਾਡਾ ਸਕੱਤਰ ਕੀ, ਕਲਰਕ ਕੀ, ਇਸ ਵੇਲੇ ਮਾਲੀ ਤੱਕ ਵੀ, ਕਈ ਮਾਲੀ ਇੰਨੇ ਹੋ ਗਏ ਆ ਪੁਰਾਣੇ। ਠੀਕ ਹੈ ਗੱਲ, ਤੁਸੀਂ ਕਹੇ ਗਰੀਬ ਦੇ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹਦਾ ਗੁਰੂ ਦੀ ਗੋਲਕ ਗਰੀਬਾਂ ਦੇ ਮੂੰਹ 'ਚ ਪੈ ਰਹੀ ਨਾ, ਕਿਸੇ ਤਰੀਕੇ ਨਾਲ ਪੈ ਰਹੀ ਹੈ, ਲੰਗਰਾਂ 'ਚ ਪੈ ਰਹੀ ਹੈ। ਆਪਣੇ ਵੀ ਭੈਣ ਭਰਾ ਨੇ, ਦੇਖੋ ਅੰਮ੍ਰਿਤਧਾਰੀ ਸਿੱਖ ਨੇ ਜਿਨ੍ਹਾਂ ਦੇ ਵੱਲੋਂ ਦੋਸ਼ ਲਾਏ ਜਾ ਰਹੇ। ਦੇਖੋ ਉਹ ਅੰਮ੍ਰਿਤਧਾਰੀ ਜਿਹੜਾ ਹੁੰਦਾ ਨਾ ਜੀ, ਉਹ ਕਦੀ ਗੁਰੂ ਘਰ ਤੇ ਕਿੰਤੂ ਪ੍ਰੰਤੂ ਨਹੀਂ ਕਰਦਾ। ਪਰ ਕਿਉਂ ਕਰਨਾ ਪਿਆ? ਇੱਕਜੁੱਟ ਰੱਖਣਾ ਵੀ ਤਾਂ ਉਹਦਾ SGPC ਦਾ ਇੱਕ ਉਹਦਾ ਸਿਧਾਂਤ ਸੀਗਾ। SGPC ਨੇ ਇੱਕਜੁੱਟ ਰੱਖਣਾ ਸੀ ਸਾਰਾ। ਨਹੀਂ, ਇੱਕਜੁੱਟ ਹੈ ਜੀ ਪੰਥ, ਸਾਰਾ ਪੰਥ ਇੱਕਜੁੱਟ। ਫਿਰ ਵਾਦ ਵਿਵਾਦ ਕਿਉਂ ਹੋ ਰਿਹਾ? ਉਹ ਲੋਕ ਜਿਹੜੇ ਜੀ, ਏਜੰਸੀਆਂ ਬਹੁਤ ਹੁੰਦੀਆਂ ਨੇ ਜਿਹੜੀਆਂ ਇਹਨਾਂ ਨੂੰ ਚੱਕ ਕੇ ਉਹਨਾਂ ਦੇ ਰੂਪ ਵਿੱਚ ਬੁਲਾਉਣਗੀਆਂ ਉਹਨਾਂ ਦੇ। ਹੁਣ ਦੇਖੋ ਇੱਥੇ ਬੋਲਦਾ, ਇੱਥੇ ਇੱਕ ਰਾਗੀ ਸਾਡਾ ਰਿਟਾਇਰ ਚਲਾ ਗਿਆ ਛੱਡ ਕੇ, ਮੰਨ ਲਓ ਬੋਲਦਾ, ਉਹਨੂੰ ਪੁੱਛੇ ਕਿ ਜਦੋਂ ਉਹਨੇ, ਚਲੋ ਵਾਹਿਗੁਰੂ ਕਰੇ ਹਰ ਇੱਕ ਦਾ ਮਾਣ ਹੈ, ਮੈਂ ਉਹਦਾ ਸਨਮਾਨ ਕਰਦੀ ਹਾਂ, ਉਹ ਜਦੋਂ ਪੜ੍ਹਦਾ ਸੀ ਇੱਕ ਯਤੀਮ ਖਾਨੇ 'ਚ ਪੜ੍ਹਦਾ ਸੀਗਾ, ਮਾਂ ਬਾਪ ਬਹੁਤ ਗਰੀਬ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੜ੍ਹਾਇਆ ਵੀ ਉਹਨੂੰ, ਫਿਰ ਉਹਨੂੰ ਨੌਕਰੀ ਵੀ ਦਿੱਤੀ, ਕੀਰਤਨੀਆਂ ਵੀ ਲਾਇਆ, ਸਿਰ ਦਰਬਾਰ ਸਾਹਿਬ 'ਚ ਬਿਠਾਇਆ, ਉੱਥੇ ਕੀਰਤਨ ਕੀਤਾ। ਕਿਹਦੀ ਚੁੱਕਣਾ ਹੋਈ, ਕੀ ਗੱਲ ਹੋਈ ਕਿ ਉਹ ਬਾਹਰ ਨਿਕਲ ਕੇ ਸੜਕਾਂ ਦੇ ਉੱਤੇ ਜਾਂ ਕਾਂਗਰਸੀਆਂ ਦੇ ਘਰਾਂ 'ਚ ਜਾ ਕੇ ਕੀਰਤਨ ਕਰਨ ਲੱਗ ਪਿਆ ਵੀ ਸ਼੍ਰੋਮਣੀ ਕਮੇਟੀ ਦੇ ਖਿਲਾਫ਼ ਬੋਲਣਾ? ਨਾਂ ਕਿੱਥੋਂ ਬਣਿਆ? ਸਿਰ ਦਰਬਾਰ ਸਾਹਿਬ ਤੋਂ। ਰਾਗੀ, ਹਜ਼ੂਰੀ ਰਾਗੀ, ਸਾਬਕਾ ਹਜ਼ੂਰੀ ਰਾਗੀ ਕਿੱਥੋਂ ਕੋਲ ਹੁੰਦਾ? ਦਰਬਾਰ ਸਾਹਿਬ ਦਾ। ਇਸੇ ਤਰ੍ਹਾਂ ਬਹੁਤ ਸਾਰੇ ਸਾਡੇ ਮੁਲਾਜ਼ਮ ਹੈ, ਪ੍ਰਚਾਰਕ ਹੈ, ਜਦੋਂ ਕੋਈ ਇਹਨਾਂ ਦੀ ਪ੍ਰਚਾਰ ਉਹ ਕਰਦਾ ਹੈ, ਉਹਨੂੰ ਕੋਈ ਆਪਣੇ ਝਾਸੇ 'ਚ ਲੈ ਲੈਂਦਾ, ਆਪਣੇ ਲਈ ਵਰਤਦਾ। ਅੱਜ ਕੱਲ੍ਹ ਸਾਡੀ ਅਸੀਂ ਇੱਦਾਂ ਦੀ ਮਾਨਸਿਕਤਾ ਹੋ ਗਈ ਹੈ ਕਿ ਅਸੀਂ ਰਾਤੋਂ ਰਾਤ ਕਰੋੜਾਪਤੀ ਬਣਨਾ ਚਾਹੁੰਦੇ ਹਾਂ। ਕਰੋੜਾਪਤੀ, ਇੱਜ਼ਤ ਸਤਿਕਾਰ ਇਹ ਪਰਮਾਤਮਾ ਦਵਾਉਂਦਾ ਹੈ, ਪਰ ਕਈ ਵਾਰੀ ਅਸੀਂ ਲਾਲਚ ਵੱਸ ਹੋ ਜਾਈਦਾ। ਸੋ ਮੇਰਾ ਕਹਿਣ ਤੋਂ ਭਾਵ, ਅੱਜ ਤੱਕ ਕੋਈ ਸੰਸਥਾ, ਕੋਈ ਡੇਰਿਆ ਮਹਾਂਪੁਰਖ ਇੱਦਾਂ ਨਹੀਂ ਬੋਲਦੇ, ਨਾ ਮਹਾਂਪੁਰਖ ਬੋਲਦੇ ਹੈ, ਨਾ ਕੋਈ ਚੰਗੀ ਜਥੇਬੰਦੀ ਬੋਲਦੀ ਹੈ। ਜੇ ਕੋਈ ਬੋਲੇਗਾ, 1-2 ਉਹ ਇੱਦਾਂ ਦੀ ਅਫਵਾਹ ਫੈਲਾਉਂਦੇ ਹੈ
कि जिहड़े लोग जिहड़े है वह सुन के गुमराह हो जाते हैं कि सच्ची मुची शायद ये चीज़ है, गल कुछ नहीं होंगी, सिर्फ भावनावां ही ऐसी जुड़िया होंगे श्रोमणी कमेटी के नाल लोगों दियाँ। उस संस्था ने भावना इसलिए जुड़ी है कि उन्होंने बजुर्गों का खून वेद पिया होया, उन्होंने बजुर्गों की मिझ वेद पई हुई है, तो संगत की भावना जुड़ी हुई है भी कुरबानियों निकली संस्था। सो मेरा कहने तो भाव है कि वह इक्का दुक्का चौका छड़ के जिहड़े लोग अपने लालच वस आ के बोलते हैं उही बोलते होंगे, वरना कोई सिख जड़ा कोई सिख जिहड़ा सचमुच समझदा कि वह गुरु का सिख है वह कभी नहीं बोले। सवाल इत्थे खड़ा होंदा है कि गुरु साहब का सिद्धांत है कि धर्म तो सेध लैके राजनीति करनी, बिल्कुल जिहड़े सवाल उठ रहे ने SGPC ते जां जथेदार साहब ते बहुत ही सत्कारयोग हस्ती ने श्रोमणी गुरुद्वारा प्रबंधक कमेटी के प्रधान साहब तुसीं और जथेदार साहब भी, पर उन्हां ते सवाल जवाब हुंदे ने कि कितना किते परिवारवाद का कब्जा हो गया, परिवारवाद के कह तो बिना कोई भी उत्थे कोई भी कोई फैसला नहीं लिया जाता, ये भी तो दोष लगते हैं। बड़ा अफसोस होंदा जी मैनूं ये गल दा, मैं 25 साल की श्रोमणी कमेटी च, जे प्रधान इन्नी कु रखता होवे सोझी, इन्नी कु हिम्मत रखता होवे, इन्नी कि उहदी दूरअंदेशी होवे, इन्ना कु ज्ञान होवे, कोई बंदा तुहाडे च दखलअंदाजी नहीं करता। मैं पहला भी रही हूँ जी 4 साल 3 साल हुण भी हैं 10 महीने हो गए, जिस दिन चोण हुई उस तो बाद अज तक मेरी पार्टी के किसी लीडर ने ना मैनू कितने प्रैशर पाया, ना मैनू किसी कोई ने इधर जथेदार साहब कोई बादल साहब का फोन नहीं, मैं क्या जी नहीं फोन आ सकता है, फोन ये नहीं आता काम वास्ते, हाँ किसी काम लिए मीटिंग है उत्थे कोर कमेटी विच मैं बैठती हूँ उहदे लिए असीं विचार कर सकते हैं, मैं मीटिंग च जाणी हां, कोई फैसला लेना होता फोन नहीं होता, नहीं नहीं फैसला आपां कोई उहो जिहा फैसला पॉलिसी की गल होवे उत्थे डिस्कस कर सकते हैं, क्योंकि पंथ है मेरा, पंथ नाल मैं डिस्कस कर सकती हूँ, पर जिहड़े कोई हुण मैं इंप्लॉयमेंट करनी है, मैं मैनेजर लाने हैं, मैं मैनेजर बदलने हैं, लोगों के मन च होता खरे उ करते सब कुछ, सारा जी एडमिनिस्ट्रेशन है मैं अपने हत्थों ना आप कर, मैं अपनी कलम ना आप कर, अज तक होर किसी मैंबर SGPC ने जा किसी जथेबंदी वालिया ने जा किसी वर्कर ने मैनू कह के किसी सिफारिश करती होएगी कि आ टीचर मेरी ध्यान रखियो जो मैरिट में आता होगा, तो मैं ये दावे ना कह सकती गुरु साहब नाजर न समझ के मेरे प्रधान जी ने अज तक मैनू किसी टीचर की सिफारिश नहीं पाई, किसी प्रिंसीपल की सिफारिश नहीं पाई, किसी सेवादार को लाने वास्ते कभी टैलीफोन नहीं किया। सच्चाई मैं तुसी नहीं मनना, मैंने पता लोगों नहीं मनना, पर मैं समझती हाँ कि उन्होंने एको गल कही है कि बीबी जी मैं शुक्र किया, वो कहें मैं शुक्र किया कि श्रोमणी गुरुद्वारा प्रबंधक कमेटी तुसी अपने बलबूते से संभाल रहे हो तो अपना काम कर रहे हो, मैं बड़ी खुशी है कि मेरा ध्यान जरा हूँ उधरले पास मैं पूरा दे सकता श्रोमणी अकाली दल, मैं इधर कोई चिंता नहीं रही, बस वो इन्ना ही है कि तुम संभालो तो मैं निश्चिंत रहा, जे इस कोई गलत करा तो चिंता प्रधान की भी बनेगी, क्योंकि पंथ की एक उन्होंने को बागडोर है, जे असी इतने गलत करा जे कोई इतने नुकसान होंगे जे इतने वाद विवाद पैदा होंगे है एक कुदरती है कि सानू उन्होंने सलाह वाद विवाद पैदा हो ही बीबी जी ता ही अज सवाल करते ना सौदे साध नू माफ़ी दी गई ता ही लगातार लोगों के वालों सवाल सके बड़ी सरमोर संस्था से सारे लोग नतमस्तक थे ये सारिया चीज़ों लैके जो सौदे साध नू माफ़ी दी जाती है तो फिर उस तो बाद लगातार श्रोमणी का श्रोमणी अकाली दल जो इलेक्शन लड़ते हैं तो वड्डा नुकसान भी होंगे, ये सारिया चीज़ा रही ने कितना कितना। मेरी बेनती है कि होया कि नहीं होया, श्रोमणी गुरुद्वारा प्रबंधक कमेटी हमेशा श्री अकाल तख्त साहब वालों दिए हुक्म मनती है, सानू तो श्री अकाल तख्त साहब का उदों हुक्म आया कि यह जी कार्रवाई है इन अपने रेजोल्यूशन पास करो, क्योंकि सौदे साध ने माफ़ी मंग ली है, माफ़ी मंगी गई थी, चलो बाद की है कि नहीं मैनू नहीं पता, ना मैं उस एपीसोड है ना मैं उत्थे गई हाँ ना मैनू पता है, उस वेले मैं एक मैंबर सी, मैं प्रधान नहीं सी, उस वेले कमेटी अजे ऑर्गेनाइजेशन च नहीं सी आई, चोन नवी हुई सी 2011 च चोन जदों हुई है तो साडा सुप्रीम कोर्ट च केस चलता सी, श्रोमणी कमेटी ने पूरी मानता नहीं सी मिली, प्रधान साहब एग्जैक्टिव काम कर रही सी, एग्जैक्टिव दे प्रधान साहब जी ने सानू बुलाया कि जनरल ऑफिस नू वैसे इकट्ठा किया, उदों नोटिफिकेशन नहीं सी साडी हुई कि इस तरह सौदे साध ने जिहड़ी माफ़ी मंगी है श्री अकाल तख्त साहब तो सानू हुक्म आया इस करके उस मता पाउणा मता हो गया, इस तो अगे मैनू कुछ नहीं पता कि कौन उत्थे बैठा किदां माफ़ी आई किदां चिट्ठी आई, मेरे मेरे दिमाग च इस तरह पता नहीं है जां दसना नहीं नहीं, मैं झूठ बोल ही नहीं सकती जी, यही प्रॉब्लम है मेरी ना, मैं उस एपीसोड च एक 0% भी मेरी कोई नॉलेज नहीं है, ना मैं किसी को पूछा ही कभी, क्योंकि असं तो यह सोचते हैं
ਸਾਨੂੰ ਤਾਂ ਇਹ ਵਿਸ਼ਵਾਸ ਹੈ ਕਿ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਕਹਿਤਾ ਸੀ, ਠੀਕ ਹੈ, ਅਸੀਂ ਉਸ ਹਿਸਾਬ ਨਾਲ ਮੰਨਣਾ। ਸੋ ਇਸ ਕਰਕੇ ਇਹ ਸੰਸਥਾ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਚੱਲਦੀ ਹੈ, ਉਹਦੇ ਅਨੁਸਾਰ ਹੀ ਸਾਨੂੰ ਮੰਨਣਾ ਪੈਂਦਾ ਔਰ ਮੰਨਣਾ ਚਾਹੀਦਾ, ਹਰ ਸਿੱਖ ਨੂੰ ਚਾਹੀਦਾ। ਸੋ ਇਸ ਕਰਕੇ ਇਹ ਗੱਲਾਂ ਜਿਹੜੀਆਂ ਕਹਿਣਾ ਵੀ ਐਵੇਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਇਹਨੂੰ ਚਲਾ ਰਿਹਾ, ਹਾਂ ਸ਼੍ਰੋਮਣੀ ਅਕਾਲੀ ਦਲ ਚੋਣ ਲੜਾਉਂਦਾ ਜਿੱਦਾਂ ਬਾਕੀ ਚੋਣਾਂ ਲੜਾਉਂਦੇ ਆ, ਲੋਕ ਸਾਰੇ ਲੜਦੇ ਆ, ਧਾਰਮਿਕ ਜਥੇਬੰਦੀਆਂ ਵੀ ਲੜਦੀਆਂ, ਕਾਂਗਰਸ ਵੀ ਆਜ਼ਾਦ ਕਰਕੇ ਲੜਾਉਂਦੀ ਹੈ, ਬਾਕੀ ਵੀ ਜਿਹੜੀਆਂ ਜਥੇਬੰਦੀਆਂ ਨੇ ਜਿਹੜੀਆਂ ਬਣੀਆਂ ਹੋਈਆਂ, ਸੋ ਕਾਰਡ ਅਕਾਲੀ ਦਲ ਬਣੇ ਆ ਕਈ, ਉਹ ਵੀ ਲੜਦੀਆਂ। ਪਰ ਲੋਕਾਂ ਦਾ ਵਿਸ਼ਵਾਸ ਦੇਖੋ ਤੁਸੀਂ, ਹੁਣ ਤੁਸੀਂ ਇੱਥੇ ਨਾ ਕਹੋ ਜੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦੇ ਆ ਤਾਂ ਸਾਡੇ ਮੈਂਬਰ ਜਿਤਾਉਂਦੇ ਆ, ਜੇ ਸਾਡੇ ਮੈਂਬਰ ਜਿੱਤ ਕੇ ਆਉਂਦੇ ਆ ਤਾਂ ਪ੍ਰਧਾਨ ਸਾਡਾ ਬਣਦਾ, ਜੇ ਸਾਡੇ ਮੈਂਬਰ ਨਾ ਜਿੱਤੇ ਹੋਣ ਤਾਂ ਪ੍ਰਧਾਨ ਕਿੱਥੋਂ ਬਣ ਜੇ। ਐਸਜੀਪੀਸੀ ਦਾ ਕਾਰਜਕਾਲ ਪੂਰਾ ਹੋ ਚੁੱਕਾ ਹੈ, ਕਦੋਂ ਤੱਕ ਚੋਣਾਂ ਹੋ ਸਕਦੀਆਂ? ਜਦੋਂ ਮਰਜ਼ੀ ਹੋਣ ਜੀ, 2021 ਦੇ ਵਿੱਚ ਡਿਊ ਹੈ, ਅਤੇ ਜਦੋਂ ਮਰਜ਼ੀ ਸਰਕਾਰ ਨੂੰ, ਉਸ ਦਿਨ ਵੀ ਮੈਂ ਲਿਖ ਕੇ ਵੀ ਅਸੀਂ ਚਿੱਠੀ ਭੇਜੀ ਹੈ ਕਿ 5 ਸਾਲ ਬਾਅਦ ਚੋਣਾਂ ਹੋਣੀਆਂ ਚਾਹੀਦੀਆਂ। ਐਕਟ ਕਹਿੰਦਾ ਕਿ ਸਾਡਾ ਐਕਟ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1925 ਦਾ, ਕਿ 5 ਸਾਲ ਬਾਅਦ ਚੋਣਾਂ ਹੋਣੀਆਂ ਚਾਹੀਦੀਆਂ। ਜਦੋਂ ਇਹ ਪੰਜਾਬ ਸੀ ਵੱਡਾ, ਉਦੋਂ ਚੋਣਾਂ 5 ਸਾਲ ਹੀ ਹੁੰਦੀਆਂ ਰਹੀਆਂ, ਦੋ ਵਾਰੀ 3 ਵਾਰੀ ਹੋਈਆਂ। ਜਦੋਂ ਦੇਸ਼ ਦੀ ਵੰਡ ਹੋਈ, ਜਦੋਂ ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ ਵੱਖਰੇ ਹੋ ਗਏ, ਫਿਰ 3 ਸਟੇਟਾਂ ਦੀ ਗੱਲ ਆ ਗਈ, ਉਦੋਂ ਸੈਂਟਰ ਕਮਿਸ਼ਨ ਕੋਲ ਚਲਾ ਗਿਆ, ਇਲੈਕਸ਼ਨ ਕਮਿਸ਼ਨ ਸੈਂਟਰ ਚਲਾ ਗਿਆ। ਉਸ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਤਾਂ ਇਹ ਹੈ ਕਿ 5 ਸਾਲ ਬਾਅਦ ਚੋਣਾਂ ਕਰਾਵੇ, ਪਰ ਇਲੈਕਸ਼ਨ ਕਮਿਸ਼ਨ ਸੈਂਟਰ ਦਾ ਜਿਹੜਾ, ਜੋ ਪੰਜਾਬ ਦਾ ਇਲੈਕਸ਼ਨ ਕਮਿਸ਼ਨ ਸੀ, ਉਹ 5 ਸਾਲ ਬਾਅਦ ਕਰਾਉਂਦਾ ਸੀਗਾ। ਹੁਣ ਜੋ ਇਲੈਕਸ਼ਨ ਕਮਿਸ਼ਨ ਆ ਗਿਆ ਸੈਂਟਰ ਦਾ, ਹੁਣ ਸਾਡੇ ਵੀ ਜਿਹੜਾ ਐਕਟ ਹੈ ਉਹਦੀਆਂ ਵੀ ਲੀਰੋ ਲੀਰ ਹੋ ਗਿਆ। ਕਦੀ 18 ਸਾਲ ਬਾਅਦ, ਪਹਿਲੀ ਵਾਰ ਉਹਨਾਂ 18 ਸਾਲ ਬਾਅਦ ਕਰਾਈਆਂ ਸੀ, ਫਿਰ 14 ਸਾਲਾਂ ਬਾਅਦ, ਫਿਰ 11 ਸਾਲਾਂ ਬਾਅਦ, ਹੁਣ ਵੀ 11 ਦੀ ਹੋਈ ਹੈ, 10 ਸਾਲ ਹੋ ਗਏ। ਸੋ ਇਸ ਕਰਕੇ ਅਸੀਂ ਤਾਂ ਆਪ ਕਹਿੰਦੇ ਹਾਂ ਕਿ 5 ਸਾਲ ਬਾਅਦ ਹਾਊਸ ਜਿਹੜਾ ਚੁਣਿਆ ਜਾਣਾ ਚਾਹੀਦਾ। ਲੋਕ ਆਪਣੀ ਮਰਜ਼ੀ ਨਾਲ ਚੋਣ ਕਰਦੇ ਆ, ਮੈਂਬਰ ਨੂੰ ਵੋਟਾਂ ਪਾ ਕੇ, ਦੇਖੋ ਇੱਕੋ ਸੰਸਥਾ ਦੁਨੀਆ 'ਚ, ਇਹ ਵੀ ਤਾਂ ਧਿਆਨ ਦਿਓ ਨਾ, ਇਹ ਆਪਾਂ ਐਵੇਂ ਕਹੀ ਜਾਈਏ ਸ਼੍ਰੋਮਣੀ ਅਕਾਲੀ ਦਲ ਦਾ ਕਬਜ਼ਾ ਨਹੀਂ ਤਾਂ ਹੈ ਹੀ ਜੀ, ਸਰਮੋਰ ਸੰਸਥਾ ਹੈ, ਸੰਗਤ ਚੁਣ ਕੇ ਭੇਜਦੀ ਹੈ ਸੰਗਤ। ਜੇ ਸੰਗਤ ਚਾਹੇ ਕਿ ਮੈਂਬਰ ਮੈਂ ਬਦਲਣਾ, ਬਦਲ ਸਕਦੇ, ਜੇ ਚਾਹੁਣ ਅਸੀਂ ਨਹੀਂ ਜਗੀਰ ਕੌਰ ਨੂੰ ਨਹੀਂ ਮੈਂਬਰ ਬਣਾਉਣਾ ਤਾਂ ਨਾ ਬਣਾਉਣ, ਦੂਜੇ ਹੋਰ ਕੋਈ ਬਣਾ ਦੇਣਗੇ। ਸੋ ਇਸ ਕਰਕੇ ਇਹ ਨਹੀਂ ਕਹਿਣਾ ਚਾਹੀਦਾ ਕਿ ਕਬਜ਼ਾ, ਜਿਹੜੀ ਚੀਜ਼ ਚੁਣ ਕੇ ਲੋਕਾਂ ਕੋਲ ਤਿਆਰ ਹੁੰਦੀ ਹੈ ਉਹ ਕਬਜ਼ੇ ਦੀ ਨਹੀਂ ਹੁੰਦੀ, ਉਹ ਡੈਮੋਕਰੇਟਿਕ ਵੇ ਨਾਲ ਚੁਣ ਕੇ ਜਾਂਦੀ ਹੈ। ਸੋ ਮੈਂ ਸਮਝਦੀ ਹਾਂ ਕਿ ਅਸੀਂ ਬੜੀ ਵਾਰ ਲਿਖਿਆ, ਅਤੇ ਮੈਂ ਤਾਂ ਇਹ ਵੀ ਸਮਝਦੀ ਹਾਂ ਕਿ ਜਿਹੜਾ ਪ੍ਰਧਾਨਗੀ ਦਾ ਕਾਲ ਹੈ, ਉਹ ਵੀ ਬਾਕੀ ਕਾਰਪੋਰੇਸ਼ਨਾਂ ਵੇਖ ਲਓ, ਸੁਸਾਇਟੀਆਂ ਵੇਖ ਲਓ, ਕਮੇਟੀਆਂ ਵੇਖ ਲਓ, ਨਗਰ ਪੰਚਾਇਤਾਂ ਵੇਖ ਲਓ, MLA ਵੇਖ ਲਓ, MP ਵੇਖ ਲਓ, 5 ਸਾਲ ਦੀ ਟਰਮ ਹੈ। ਜੇ ਚੋਣ 5 ਸਾਲ ਬਾਅਦ ਹੋਣੀ ਹੈ ਤਾਂ 5 ਸਾਲ ਦੀ ਟਰਮ ਜਿਹੜੀ ਹੈ ਉਹ ਹੋਣੀ ਚਾਹੀਦੀ ਪ੍ਰਧਾਨ ਦੀ ਵੀ। ਹਾਂ, ਜੇ ਖਰਾ ਨਹੀਂ ਉਤਰਦਾ, ਜਦੋਂ ਵੀ ਚਾਹੋ ਤੁਸੀਂ ਬਹੁਮਤ ਸਾਬਤ ਕਰਕੇ ਤੁਸੀਂ ਉਹਨੂੰ ਚੇਂਜ ਕਰ ਸਕਦੇ ਹੋ। ਹਾਲਾਂ ਕੈਪਟਨ ਸਾਹਿਬ ਚੇਂਜ ਕੀਤਾ ਹੀ ਹੈ, ਕੈਪਟਨ ਅਮਰਿੰਦਰ ਸਿੰਘ ਨੂੰ ਚੇਂਜ ਕੀਤਾ, ਹੁਣ ਦੂਜੇ ਦੀ ਪਤਾ ਨਹੀਂ ਸ਼ਾਮ ਤੱਕ ਵਾਰੀ ਆਉਂਦੀ ਹੈ, ਕਦੋਂ ਤੱਕ ਆਉਂਦੀ ਹੈ ਪਤਾ ਨਹੀਂ ਲੱਗਦਾ ਨਾ। ਰਾਜਨੀਤੀ ਦੇ ਵਿੱਚ ਤੁਸੀਂ ਕਾਫੀ ਸਰਗਰਮ ਰਹਿੰਦੇ ਹੋ, ਪਰ ਮੈਂ ਉੱਧਰ ਵੀ ਆਵਾਂਗਾ। ਇੱਕ ਸਵਾਲ ਹੋਰ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੁੰਦੀਆਂ ਨੇ, ਉਹਦੇ ਵਿੱਚ ਸਿੱਖਾਂ ਨੇ ਕੋਈ ਬਹੁਤ ਜ਼ਿਆਦਾ ਦਿਲਚਸਪੀ ਦਿਖਾਈ ਨਹੀਂ ਹੈ ਨੁਮਾਇੰਦੇ ਚੁਣਨ ਵਾਸਤੇ, ਇਹਦਾ ਕਾਰਨ ਕੀ ਸਮਝਦੇ? ਦੇਖੋ ਜੀ, ਅੱਜ ਦੀ ਜਿਹੜੀ ਮਤਲਬ ਚੋਣ ਹੈ ਨਾ, ਬੜੀ ਡੋਮੀਨੇਟਡ ਜਿਹੀ ਵੱਖ ਵੱਖ ਪਾਰਟੀਆਂ ਦੀ ਹੋ ਗਈ। ਉੱਥੇ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ, ਸਿੱਖ ਕਿੰਨੇ ਪਾਰਟ ਗਏ। ਨਹੀਂ, ਆਮ ਆਦਮੀ ਪਾਰਟੀ ਦਾ ਤਾਂ ਉਹਦੇ ਨਾਲ ਲੈਣਾ ਦੇਣਾ ਨਹੀਂ ਸੀ ਕੋਈ, ਉਹ ਕਿਹੜਾ ਇਲੈਕਸ਼ਨ ਲੜਦਾ? ਦੇਖੋ ਜੀ, ਗੱਲ ਇਹ ਹੈ, ਆਮ ਆਦਮੀ ਪਾਰਟੀ ਹੋਈ, ਕਾਂਗਰਸ ਹੋਈ, BJP ਹੋਏ, ਇਹ ਚੋਣ ਲੜਾਉਂਦੇ ਆ, ਆਪ ਸਿੱਧੇ ਨਹੀਂ ਲੜਦੇ, ਤੈਨੂੰ ਮੈਨੂੰ ਕੈਂਡੀਡੇਟ ਬਣਾ ਕੇ ਲੜਾਉਂਦੇ ਆ। ਉੱਥੇ ਸਾਰੀਆਂ ਪਾਰਟੀਆਂ ਨੇ, ਈਵਨ ਇੱਥੇ ਜਿਹੜੇ ਤੁਰੇ ਫਿਰਦੇ ਨੇ ਜੀ, ਜਿਹੜੇ ਬੋਲਦੇ ਆ ਸ਼੍ਰੋਮਣੀ ਕਮੇਟੀ ਦੇ ਖਿਲਾਫ, ਮੈਂ ਨਾਂ ਤਾਂ ਨਹੀਂ ਲੈਂਦੀ ਕਿ ਮੇਰੇ ਮੂੰਹ ਫੱਬਦੇ ਨਹੀਂ ਉਹਨਾਂ, ਜਿਹੜੇ ਬੰਦੇ ਜ਼ਿਆਦਾ ਬੋਲਦੇ ਆ ਚੈਨਲਾਂ 'ਤੇ ਜਾਂ ਇਹਨਾਂ ਦੇ ਉੱਤੇ ਮੀਡੀਆ ਦੇ ਉੱਤੇ, ਉਹਨਾਂ ਨੇ ਵੀ ਕੈਂਡੀਡੇਟ ਖੜੇ ਕੀਤੇ ਅਤੇ ਜ਼ਮਾਨਤਾਂ ਜ਼ਬਤ ਕਰਾ ਕੇ ਆਏ, ਉਹ ਵੀ ਲੋਕ ਜਿਹੜੇ ਕਹਿੰਦੇ, ਜਿਹੜੇ ਕਿੰਤੂ ਪ੍ਰੰਤੂ ਕਰਦੇ, ਸ਼੍ਰੋਮਣੀ ਦਾ ਨੁਕਸਾਨ ਹੋ ਰਿਹਾ ਇਹਦੇ ਨਾਲ, ਬਹੁਤ ਵੱਡਾ ਨੁਕਸਾਨ ਹੋ ਰਿਹਾ। ਲੋਕ ਸਾਡਾ ਤਮਾਸ਼ਾ ਦੇਖ ਰਹੇ, ਸਿੱਖ ਧਰਮ ਜਿੱਡਾ ਮਹਾਨ ਹੈ, ਜਿੱਡਾ ਇਹਦੀਆਂ ਕੁਰਬਾਨੀਆਂ ਨੇ, ਉੱਡਾ ਹੀ ਅੱਜ ਵਿੱਚ ਜਿਹੜੇ ਗਦਾਰ ਪੈਦਾ ਹੁੰਦੇ ਜਾ ਰਹੇ ਆ, ਉਹਨਾਂ ਨੇ ਸਿੱਖ ਧਰਮ ਦਾ ਬੜਾ ਵੱਡਾ ਨੁਕਸਾਨ ਕੀਤਾ। ਔਰ ਸਭ ਤੋਂ ਮਾੜੀ ਗੱਲ ਹੈ ਕਿ ਜਿੰਨੀ ਜਦੋਂ ਜ਼ਿਆਦਾ ਸਾਨੂੰ ਆਪਣਿਆਂ ਨਾਲ ਕਰਨੀ ਪੈ ਰਹੀ ਹੈ, ਉਹ ਦੂਜਿਆਂ ਨਾਲ ਨਹੀਂ ਕਰਨੀ ਪੈਂਦੀ। ਦੂਸਰੇ ਕੁਛ ਨਹੀਂ ਕਹਿੰਦੇ, ਦੂਸਰੇ ਬੜੇ ਖੁਸ਼ ਹੈ। ਹੁਣ ਸਾਰੀ ਦੁਨੀਆ ਕਹਿੰਦੀ ਹੈ ਕਿ ਸ਼੍ਰੋਮਣੀ ਕਮੇਟੀ ਦਾ ਬੜਾ ਕਾਰਜ ਚੱਲਦਾ ਹੈ, ਬੜਾ ਕੰਮ ਚੱਲਦਾ ਹੈ, ਬੜਾ ਵਧੀਆ ਚੱਲਦਾ, ਇੰਨੇ ਐਜੂਕੇਸ਼ਨ ਦੇ ਸੈਂਟਰ ਹੈ, ਇੰਨੇ ਹਸਪਤਾਲ ਹੈ, ਇੰਨੀਆਂ ਯੂਨੀਵਰਸਿਟੀਆਂ ਨੇ, ਇੰਨੀ ਇੰਜੀਨੀਅਰਿੰਗ ਕਾਲਜ ਹੈ, ਦੁਨੀਆ ਖੁਸ਼ ਹੈ, ਇਹਦੀ ਜਿੰਨੀ ਵੱਡੀ ਸੰਸਥਾ ਨਹੀਂ ਕੋਈ ਵੀ ਹੈਗੀ। ਪਰ ਅਫਸੋਸ ਹੈ ਕਿ ਜਿਹੜਿਆਂ ਲੋਕਾਂ ਨੂੰ ਪਤਾ ਹੀ ਨਹੀਂ ਕਿ ਇੰਜੀਨੀਅਰਿੰਗ ਕਾਲਜ ਕਿੱਥੇ ਚੱਲਦੇ ਹੈ, ਮੈਡੀਕਲ ਕਾਲਜ ਕਿੱਥੇ ਚੱਲਦੇ ਆ, ਹਸਪਤਾਲ ਕਿੱਥੇ ਚੱਲਦੇ ਆ, ਉਹਨਾਂ ਲੋਕਾਂ ਨੇ ਤਾਂ ਬੋਲੀ ਜਾਣਾ ਜੀ, ਸ਼੍ਰੋਮਣੀ ਕਮੇਟੀ ਕੁਛ ਨਹੀਂ ਕਰਦੀ, ਕੁਛ ਨਹੀਂ ਕਰਦੀ, ਕੁਛ ਨਹੀਂ ਕਰਦੀ, ਉਹਨੂੰ ਪਤਾ ਹੀ ਨਹੀਂ ਇਸ ਗੱਲ। ਰਾਜਨੀਤੀ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਵੀ ਵਿਧਾਨ ਸਭਾ ਦੀਆਂ ਚੋਣਾਂ ਲੜਦੇ ਹੋ, ਐਰਕੀ ਕਿੱਥੋਂ ਲੜੋਗੇ? ਲੱਤ ਤੋਂ ਤੁਸੀਂ ਹੋਵੋਗੇ ਜਾਂ ਯੁਵਰਾਜ ਜੀ ਹੋਣਗੇ ਉਮੀਦਵਾਰ? ਦੇਖੋ, ਅਸੀਂ ਚੋਣ ਇੱਕ ਥਾਂ ਤੋਂ ਲੜਦੇ ਹਾਂ, ਪਲਾਥੀ ਸਾਡਾ ਘਰ ਹੈ,
ਪਲਾਥੀ ਸਾਡਾ ਹਲਕਾ, ਪਲਾਥ ਵਿੱਚ ਹੀ ਅਸੀਂ ਜੰਮੇ ਹਾਂ ਅਤੇ ਇੱਥੇ ਅਸੀਂ ਪਲੇ ਹਾਂ। ਤੁਸੀਂ ਲੜੋਗੇ ਚੋਣੇ ਸਾਹਿਬ? ਚੋਣ ਜਿਹਨੂੰ ਸੰਗਤ ਕਹੇ, ਜਿਹਨੂੰ ਪਾਰਟੀ ਕਹੇ, ਸਾਡੀ ਇੱਕੋ ਹੀ ਮੰਗ ਹੁੰਦੀ। ਤੁਹਾਡਾ ਵਿਚਾਰ ਹੈਗਾ? ਸਾਡੀ ਇੱਕ ਹੀ ਸੀਟ ਹੈ ਜੀ। ਤੁਹਾਡਾ ਵਿਚਾਰ? ਵੈਸੇ ਸੰਗਤ ਦੇ ਹਿਸਾਬ ਦੇ ਨਾਲ ਸੰਗਤ ਕਹਿ ਰਹੀ ਹੈ ਕਿ ਤੁਸੀਂ ਆਪ ਲੜੋ। ਆਪ ਲੜੋਗੇ? ਹਾਂਜੀ। ਨਹੀਂ ਕੋਈ ਨਹੀਂ ਜੀ, ਮੈਂ ਜਿੱਦਾਂ ਸੰਗਤ ਕਹੇਗੀ ਜਿੰਨਾ ਪਾਰਟੀ ਕਹੇਗੀ ਮੈਂ ਆਪ ਚੋਣ ਲੜਾਂਗਾ। ਪਿਛਲੀ ਵਾਰੀ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਸੀ ਸੁਖਪਾਲ ਖਹਿਰਾ, ਹੁਣ ਕਾਂਗਰਸ ਚਲ ਗਏ ਨੇ, ਅਤੇ ਲੱਗਦਾ ਕਿ ਟੱਕਰ ਦੇਣਗੇ ਸੁਖਪਾਲ ਖਹਿਰਾ ਬੀਬੀ ਜਗੀਰ ਕੌਰ ਨੂੰ? ਪਤਾ ਨਹੀਂ ਹੈ ਕਿੱਥੇ, ਮੈਨੂੰ ਸਮਝ ਨਹੀਂ ਆਉਂਦੀ ਉਹਦੀ ਪਾਰਟੀ ਕਿਹੜੀ ਹੈ। ਜੇ ਉਹ ਤੈਨੂੰ ਦੇਖਿਆ ਕਾਂਗਰਸ ਵਾਲਿਆਂ ਦੀ ਮੀਟਿੰਗ ਸੀ, ਉਹਨੂੰ ਤਾਂ ਕਿਸੇ ਨੇ ਬਹਿ ਨਹੀਂ ਦਿੱਤਾ। ਹੁਣ ਜੇ ਕੋਈ ਮੰਤਰੀ ਬਣੇ ਆ ਤਾਂ ਉਹ ਰੌਲਾ ਪਾਇਆ, ਉਹਨੂੰ ਕਿਸੇ ਨੇ ਸੁਣਿਆ ਹੀ ਨਹੀਂ ਵਿਚਾਰੇ ਨੂੰ। ਮੈਨੂੰ ਤਾਂ ਤਰਸ ਆਉਂਦਾ ਉਹਦੇ ਉੱਤੇ। ਪਲੱਥ ਤੋਂ ਅਸੀਂ ਬੇਗੂਵਾਲ ਨੂੰ ਆ ਰਹੇ ਸੀ, ਸੜਕ ਬੜੀ ਟੁੱਟੀ, ਮੈਂ ਕਿਹਾ ਸ਼ਾਇਦ ਨੈਚੁਰਲੀ ਆਪਸ 'ਚ ਵਾਰਤਾਲਾਪ ਨੂੰ ਜਿਵੇਂ ਕਹਿ ਕੇ ਸੜਕ ਹੀ ਬਣਾ ਲੈਂਦੇ ਤੁਸੀਂ। ਚਲੋ ਜੀ, ਗੱਲ ਇਹ ਹੈ ਉਹ ਤਾਂ ਵਿਚਾਰਾ ਆਇਆ ਹੀ ਹੋਣਾ 5 ਸਾਲ ਬਾਅਦ, 4.5 ਸਾਲ ਬਾਅਦ ਇੱਥੇ ਆਇਆ, ਵੋਟਾਂ ਲੈ ਗਿਆ ਸੀ ਉਸ ਵੇਲੇ ਗੁੰਮਰਾਹ ਕਰਕੇ ਕਿ ਕਾਂਗਰਸ ਅਤੇ ਆਮ ਆਦਮੀ ਪਰ ਇਕੱਠੀ ਹੋ ਗਈ ਸੀ, ਦੂਜੇ ਕਾਂਗਰਸੀ ਨੂੰ 5,000 ਵੋਟ ਪਈ ਸੀ। ਇਹ ਦੋਨੋਂ ਟੀਮਾਂ ਨੇ ਮੈਚ ਰਲ ਕੇ ਖੇਡਿਆ ਸੀਗਾ, ਸਾਰੀ ਕਾਂਗਰਸ ਨੇ ਵੋਟ ਇਹਨੂੰ ਪਾਈ, ਆਮ ਆਦਮੀ ਪਾਰਟੀ ਦੀ ਵੋਟ ਨਹੀਂ ਸੀ, ਵੇਵਰਿੰਗ ਵੋਟ ਜਿਹੜੀ ਗੁੰਮਰਾਹ ਹੋ ਗਈ ਸੀਗੀ NRS ਦੀ, ਉਹ ਵੋਟ ਇਹਨੂੰ ਪੈ ਗਈ, ਜਿਹਨੂੰ ਸਿਰਫ 5,000 ਵੋਟ ਦਾ ਫਰਕ ਪਿਆ ਸੀ। ਸਾਡੀ 41,000 ਦੇ ਕਰੀਬ ਸੀ, ਇਹਦੀ 46,000 ਦੇ ਕਰੀਬ ਸੀ। 5,000 ਵੋਟ ਲੋਕ 30,000 ਤੇ ਆ ਰਹੇ ਸੀ, 25,000 ਤੇ ਆ ਰਹੇ ਸੀ, ਉਹ 5,000 ਵੋਟ ਜਿਹੜੀ ਉਹਨੂੰ ਪਈ ਸੀ, 5,500 ਵੋਟ ਦੂਜਾ ਕਾਂਗਰਸ ਦਾ ਜਿਹੜਾ ਖੜ੍ਹਾ। ਜਮਾਤ ਜਬਤ ਹੋਈ ਸੀ ਕਾਂਗਰਸ ਦੀ ਪਿਛਲੀ ਵਾਰੀ, ਹੁਣ ਕਾਂਗਰਸ ਦੀ ਜਮਾਤ ਅੱਗੇ ਜਮਾਤ ਜਬਤ ਹੋਈ ਸੀ, ਹੁਣ ਫਿਰ ਜਬਤ ਹੋ ਜਾਏਗੀ। ਸੋ ਇਹ ਜਿਹੜੀ ਹੈ ਨਾ, ਇਹ ਖੇਡਾਂ ਖੇਡਦੇ ਕਦੀ ਕਿਤੇ ਕਦੀ ਕਿਤੇ, ਲੋਕਾਂ ਨੂੰ ਇਹ ਨਹੀਂ ਪਤਾ ਇਹਦੀ ਪਾਰਟੀ ਕਿਹੜੀ ਹੈ। ਪਹਿਲਾਂ ਅਕਾਲੀ, ਫਿਰ ਕਾਂਗਰਸ, ਫਿਰ ਆਪ, ਫਿਰ ਪਤਾ ਨਹੀਂ ਕਿਹੜਾ ਪੰਜਾਬ, ਖਰੇ ਕੀ ਪੰਜਾਬ ਪਾਰਟੀ, ਫਿਰ ਕਿਹੜੀ ਡੈਮੋਕਰੇਟਿਕ ਪੰਜਾਬ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਫਿਰ ਵਾਪਸ ਆ ਗਿਆ, ਅਜੇ ਤੱਕ ਤਾਂ ਇਹਦਾ ਸ਼ਾਮਲ ਸ਼ੁਮਲ ਦਾ ਵੀ ਮੈਨੂੰ ਤਾਂ ਪਤਾ ਨਹੀਂ, ਜਹਾਜ਼ 'ਤੇ ਜਾ ਕੇ ਫਤਿਹ ਫਤਿਹ ਬੁਲਾਈ ਸੀ ਫਿਰ ਕੈਪਟਨ ਨੂੰ, ਪਤਾ ਨਹੀਂ ਹੁਣ ਟਿਕਟ ਇਹਨੂੰ ਮਿਲਦੀ ਹੈ ਕਿਹਨੂੰ ਮਿਲਦੀ, ਮੈਨੂੰ ਨਹੀਂ ਇਸ ਗੱਲ ਦਾ ਪਤਾ। ਟਿਕਟ 'ਤੇ ਵੀ ਕਿਤੇ ਨਾ ਕਿਤੇ ਦੁਵਿਧਾ ਪੈਦਾ ਹੋ ਰਹੀ, ਮੈਂ ਕਹਿ ਨਹੀਂ ਸਕਦੀ ਜੀ, ਮੈਨੂੰ ਨਹੀਂ ਪਤਾ ਇੱਥੇ ਕਿਹਨੂੰ ਮਿਲਣੀ ਕਾਂਗਰਸ ਵਿੱਚੋਂ, ਕਿਉਂਕਿ ਜਿਹੜਾ ਅੱਗੇ ਲੜਿਆ ਸੀਗਾ ਉਹ ਤਾਂ ਚਲੇ ਗਿਆ ਹੁਣ ਆਮ ਆਦਮੀ ਪਾਰਟੀ 'ਚ, ਰਣਜੀਤ ਸਿੰਘ ਰਾਣਾ। ਹੁਣ ਜਿਹੜੇ ਇਹਨਾਂ ਦੀ ਟਿਕਟ ਹੈ ਕੌਣ ਕਿੱਥੋਂ ਮਿਲਦੀ ਹੈ ਮੈਨੂੰ ਨਹੀਂ ਪਤਾ। ਔਰ ਪੰਜਾਬ ਦੀ ਰਾਜਨੀਤੀ ਇਸ ਵੇਲੇ ਪੂਰੀ ਸਰਗਰਮ ਹੈ, ਕੈਪਟਨ ਅਮਰਿੰਦਰ ਸਿੰਘ ਨੂੰ ਲਾਂਭੇ ਕਰਕੇ ਅਤੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਜਾਂਦਾ ਹੈ। ਔਰ ਬੀਤੇ ਕੱਲ੍ਹ ਪੰਜਾਬ ਕਾਂਗਰਸ ਪ੍ਰਧਾਨ ਨਵਜੋਤ ਸਿੰਘ ਸਿੱਧੂ ਅਸਤੀਫਾ ਦੇ ਦਿੰਦੇ ਨੇ, ਕੀ ਦੇਖ ਰਹੇ ਹੋ ਇਸ ਅਸਤੀਫੇ ਦਾ ਮਾਇਨਾ ਕੀ ਕੱਢੀਏ? ਔਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ, ਲੱਗਦਾ ਕਿ ਕਿਤੇ ਨਾ ਕਿਤੇ ਕੈਪਟਨ ਅਮਰਿੰਦਰ ਸਿੰਘ ਦੀ ਕਮੀ ਪੂਰੀ ਕਰਨਗੇ? ਐਕਚੁਅਲੀ ਜੀ, ਜਿਹੜਾ ਨਾ ਜੀ, ਚਲੋ ਜਿਹੜੇ ਬਣੇ ਆ ਮੁਬਾਰਕ, ਆਪਾਂ ਕਿਸੇ ਦੇ ਖਿਲਾਫ਼ ਕੀ ਕਹਿਣਾ, ਉਹਨਾਂ ਦੀ ਪਾਰਟੀ ਦਾ ਮਸਲਾ। ਸਦਾ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਬਣੇ ਆ, ਮੁਬਾਰਕ ਹੋਵੇ ਉਹਨਾਂ ਨੂੰ, ਪਰਮਾਤਮਾ ਕਰੇ 2-3 ਮਹੀਨੇ ਕੱਢ ਲੈਣ, ਕਿਉਂਕਿ ਇਹਨਾਂ 'ਤੇ ਸ਼ੱਕ ਹੀ ਪਿਆ ਜਾਂਦਾ ਵੀ ਪਤਾ ਨਹੀਂ ਸ਼ਾਮ ਤੱਕ ਕਿਹੜਾ ਹੋਣਾ। ਹੁਣ ਉਹ ਕਹਿ ਰਹੇ ਸੀਗੇ ਕਿ ਅੱਜ ਟਰੈਕਟਰ ਰੈਲੀ ਜਾਣੀ ਹੈ ਮੁੱਖ ਮੰਤਰੀ ਦੇ ਘਰ 'ਤੇ, ਕਿੱਥੇ ਜਾਏਗੇ? ਉਹ ਕਹਿੰਦੇ ਜੀ ਅਜੇ ਤੱਕ ਤਾਂ CM ਉਹੀ ਹੈ, ਜੇ ਕਿਤੇ ਘੰਟੇ ਤੱਕ ਬਦਲਣਾ ਜਾਵੇ ਤਾਂ ਪਤਾ ਨਹੀਂ ਨਾ ਲੱਗਦਾ ਵੀ ਕਿਹੜਾ CM ਕਦੋਂ ਬਦਲ ਜਾਣਾ, ਕਿਉਂਕਿ ਇੱਕੋ 24 ਘੰਟੇ ਜਿਹਨੇ 4 ਦਿਨ ਬਣਾਤੇ ਸੀਗੇ ਮੁੱਖ ਮੰਤਰੀ, ਅਤੇ ਵਾਜੇ ਤੁਹਾਡੇ ਵਰਗਿਆਂ ਨੇ ਵੀ ਜਾ ਕੇ ਬੜੇ ਉੱਤੇ ਆਪਣੇ ਧੋਤਰੂ ਜਿਹੇ ਲਿਜਾਣ ਜਾ ਕੇ ਗੱਲਾਂ ਕੀਤੀਆਂ ਜੀ ਤੁਸੀਂ CM ਬਣ ਗਏ, ਜੀ ਤੁਸੀਂ CM ਬਣ ਗਏ, ਕਦੀ ਰੰਧਾਵੇ ਦੇ ਘਰ, ਕਦੀ ਜਾਖੜ ਦੇ ਘਰ, ਕਦੀ ਸਿੱਧੂ ਦੇ ਘਰ, ਕਦੀ ਮਤਲਬ ਵੱਖ ਵੱਖ, ਅਤੇ ਅਖੀਰ ਵਿਚਾਰੇ ਚਰਨਜੀਤ ਸਿੰਘ ਚੰਨੀ ਨੂੰ ਬਣਾ ਹੀ ਦਿੱਤਾ, ਉਹ ਵੀ ਦੂਜੇ ਦਿਨ ਤੱਕ ਚਿੰਤਾ ਹੀ ਲੱਗੀ। ਪੱਤਰਕਾਰਾਂ ਦੀ ਹੈ ਜਾਂ ਕਾਂਗਰਸ ਪਾਰਟੀ ਦੀ ਸੀਗੀ? ਕਿਉਂਕਿ ਕਾਂਗਰਸ ਪਾਰਟੀ ਪੱਤਰਕਾਰ ਵੀ ਸ਼ੁਕਰ ਕਰਦੇ ਚਾਰ ਦਿੰਦੇ ਕਿ ਕਾਂਗਰਸ ਪਾਰਟੀ, ਦੇਖੋ ਪੱਤਰਕਾਰ ਵੀ ਸ਼ੁਕਰ ਕਰਦੇ ਕਿ 4 ਮੁੱਖ ਮੰਤਰੀ ਆਏ, ਕਦੇ ਉੱਧਰ ਦੌੜ ਗਏ ਵਿਚਾਰੇ, ਇਹਨਾਂ ਨੂੰ ਤਾਂ ਪਰੇਸ਼ਾਨੀ ਪਈ ਹੋਣੀ, ਕਦੇ ਉੱਧਰ ਦੌੜੇ ਕਦੇ ਉੱਧਰ ਦੌੜੇ, ਚਲੋ ਲੱਡੂ ਲੁੱਡੂ ਤਾਂ ਸਾਰੇ ਥਾਵਾਂ 'ਤੇ ਖਾ ਹੀ ਲਏ ਹੋਣਗੇ ਪੱਤਰਕਾਰਾਂ ਨੇ ਵੀ। ਸੋ ਇਹ ਜਿਹੜੀ ਚੀਜ਼ਾਂ ਨਾ ਜੀ, ਦੇਖੋ ਜਿਸ ਬੰਦੇ ਦੀ ਲਾਲਸਾ ਇਕੱਲੀ ਕੁਰਸੀ ਹੋਵੇ ਉਹ ਕਦੇ ਕਾਮਯਾਬ ਨਹੀਂ ਹੋ ਸਕਦਾ। ਮੈਂ ਤਾਂ ਇੱਕ ਤੱਤ ਕੱਢਿਆ, ਮਨੁੱਖ ਨੂੰ ਟਿਕ ਕੇ ਸੇਵਾ ਕਰਨੀ ਚਾਹੀਦੀ ਹੈ, ਔਰ ਅਰਮਾਨ ਸੰਗਤਾਂ ਦੇ ਸਮਝਣੇ ਚਾਹੀਦੇ ਹੈ, ਪਬਲਿਕ ਦੇ ਸਮਝਣੇ ਚਾਹੀਦੇ ਹੈ, ਔਰ ਆਪਣੇ ਆਪ ਨੂੰ ਨਿਸ਼ਕਾਮ ਬਣ ਕੇ ਲੋਕਾਂ ਦੇ ਵਿੱਚ ਸਾਬਤ ਕਰਕੇ ਰਹਿਣਾ ਚਾਹੀਦਾ। ਹੁਣ ਇਹਨਾਂ ਦੀ ਦੌੜ ਸਾਰਿਆਂ ਦੀ ਕੁਰਸੀ ਦੀ ਹੈ, ਸਿੱਧੂ ਨੂੰ ਸੀ ਵੀ ਸ਼ਾਇਦ ਮੈਨੂੰ ਕੁਰਸੀ ਮਿਲ ਜੇ, ਨਹੀਂ ਮਿਲੀ, ਜੇ ਰੰਧਾਵੇ ਨੂੰ ਮਿਲ ਲੱਗੀ ਹੈ ਤਾਂ ਸਿਆਪਾ ਪੈ ਗਿਆ, ਜੇ ਜਾਖੜ ਨੂੰ ਮਿਲ ਲੱਗੀ ਤਾਂ ਰੋਣਾ ਪੈ ਗਿਆ, ਜੇ ਦੂਜੇ ਨੂੰ ਮਿਲ ਗਈ ਹੈ ਤਾਂ ਪਰੇਸ਼ਾਨੀ ਪੈ ਗਈ। ਹੁਣ ਉਹ ਸੋਚਦਾ ਸੀ ਚਲੋ ਕੋਈ ਗੱਲ ਨਹੀਂ, ਚਰਨਜੀਤ ਚੰਨੀ ਅਜੇ ਸ਼ਾਇਦ ਇੰਨਾ ਨਹੀਂ ਤਾਕਤਵਰ ਹੋਏਗਾ ਅਤੇ ਮੈਂ ਇਹਦੀ ਪਾਵਰ ਸਾਰੀ ਆਪ ਵਰਤਾਂਗਾ, ਇਹੀ ਲੱਗਦਾ ਵੀ ਮੈਂ ਜਿਹੜਾ ਕਹਾਂਗਾ ਮੰਤਰੀ ਬਣੇਗਾ, ਜਿਹੜਾ ਕਹੂੰਗਾ ਐਡਵੋਕੇਟ ਜਨਰਲ ਲੱਗੇਗਾ, ਜਿਹੜਾ ਕਹਾਂਗਾ DGP ਲੱਗੂਗਾ, ਜਿਹੜਾ ਕਹਾਂਗਾ ਚੀਫ ਸੈਕਟਰੀ ਲੱਗੂਗਾ। ਪਰ ਚਰਨਜੀਤ ਚੰਨੀ ਅਕਸਰ ਉਹ ਵੀ ਮੁੱਖ ਮੰਤਰੀ ਹੈ, ਜਦੋਂ ਮੁੱਖ ਮੰਤਰੀ ਦੀ ਕੁਰਸੀ 'ਤੇ ਬੈਠਾ ਹੋਵੇ ਉਹਨੂੰ ਇਹ ਦੇਖਣਾ ਹੁੰਦਾ ਕਿ ਮੈਂ ਕਿਹੜਾ ਬੰਦਾ ਲਾਵਾਂ ਜਿਹਦਾ ਮੈਂ ਕਾਮਯਾਬ ਹੋਵਾਂ। ਹੁਣ ਇਹ ਭੁਲੇਖੇ ਪੈ ਗਏ ਅਤੇ ਜਦੋਂ ਆ 1-40 ਘੰਟੇ ਨਹੀਂ ਨਿਕਲੇ, ਅਜੇ ਤੱਕ ਵਿਚਾਰਿਆਂ ਨੂੰ ਅਹੁਦੇ ਹੀ ਮਿਲੇ ਆ, ਅਜੇ ਮਿਨਿਸਟਰੀਆਂ ਹੀ ਅਲਾਟ ਹੋਈਆਂ ਅਤੇ ਕੁਰਸੀ 'ਤੇ ਮੈਨੂੰ ਲੱਗਦਾ ਇੱਕ ਇਹਨਾਂ ਵੀ ਨਹੀਂ ਜੁਆਇਨ ਕੀਤਾ, ਅਜੇ ਕੁਰਸੀ 'ਤੇ ਕਦੀ ਗਏ ਅਤੇ ਇੱਥੇ ਕੈਸਾ ਕਾਟੋ ਕਲੇਸ਼ ਪਿਆ ਹੋਇਆ, ਅੱਗੇ ਅੱਗੇ ਦੇਖੋ ਹੋਤਾ ਹੈ ਕਿਆ। ਨਵਜੋਤ ਸਿੰਘ ਸਿੱਧੂ ਲੱਗਦਾ ਕਿ ਪਾਰਟੀ ਬਦਲਣਗੇ? ਉਹ ਤਾਂ ਕੋਈ ਪਤਾ ਲੱਗਦਾ ਜੀ ਉਹਨੇ ਕਿੱਧਰ ਨੂੰ ਚੱਲ ਜਾਣਾ,
देखो नवजोत सिंह सिद्धू का तो उसकी दौड़ पता कितने तक है, वह बैट तक तो बॉल तक बै आपस जो बैट लगे होंगे ना जी उत्थे तक ही है। 100 मीटर का होंगे कि होंगे जरा क्रिकेट बाई गज की हूँ 22 गज तक जी दौड़ है, तो जे कि दौड़ लाते पिछों कोई अगों आ गया तो फटाफट पिछले भी भजना होंगे, तो इस करके वो दौड़ ही बेचारी उत्थे तक है, किसी के बस की गल नहीं रहेगी। शुक्रिया बीबी समा मेहरबानी जी। थैंक यू। अज लड़ीवार प्रोग्राम के तहत विधानसभा हलका पलाथ विखे पहुंचे सां, जिथे बीबी जगीर कौर दे नाल गलबात की है। और यह तो तय हो चुका है कि 2022 के लिए पलाथ हल्के तो श्रोमणी अकाली दल के उम्मीदवार बीबी जगीर कौर जी होंगे। टक्कर सुखपाल सिंह खैरे दे नाल फसवी होने वाली है। बीबी जी का यह कहना है कि जिस तरह के नाल पिछली वारी कांग्रेस पार्टी के रणजीत सिंह राणा की जमानत जब्त होएगी, बिल्कुल उस तरीके सुखपाल सिंह खैरा की जमानत इस बार जब्त होएगी। सारा कुछ समय की गर्भ के है कि कुछ निकल के सामने आता है, आने वाले समय के तो क्लीयर करा और दोबारा तो नवी शख्सियत के नाल नवे हल्के नवे टीम के नाल दोबारा रूबरू करवाएंगे। तद तक लिए मैनू दे इजाजत। वीडियो जर्नलिस्ट जतिन ते दविंदर दे नाल अमन चढ़ दैनिक सवेरा टीवी पलाथ। अलीशा बेगम एक औरत का दुख एक औरत ही समझ सकती है। रूहानी ते काली शक्तियां दी मालकन दुनिया दा सब तो चमत्कारी इल्म मेरे कोल है। मेरे कीते नू कोई कट नहीं सकदा। काला इल्म करना अते तोड़ना हर एक दे बस दी गल नहीं। परेशानी जिवें लव मैरिज, पति पत्नी च झगड़ा, सौतन दुश्मन तो छुटकारा, तलाक केस, बुरे सपने, विदेश यात्रा, बुरी संगत जां नशा छुड़ाना, बीमारी च दवा ना लगना, वशीकरण एक सच्चाई है। वशीकरण करवाओ, मन चाह प्यार पाओ। की तुहाडी किस्मत च लॉटरी दा योग है जां नहीं, सच्चाई जानो। लॉटरी नंबर पाओ भावें 649 होवे जां लोटो मैक्स, 11 घंटे च करवाओ हर परेशानी दा हल घर बैठे। अष्टाम पेपर ते लिख के लवो कम दी गारंटी। टीजा कहने तो बाहर है, तुरंत संपर्क करो, तुहाडी हर गल गुप्त रखी जाएगी। अलीशा बेगम। वर्ल्ड फेमस बाबा सलीम खान 21 बार गोल्ड मेडलिस्ट। सारियां थावां तो निराश अते मायूस होने वाले एक बार फोन जरूर करो, जिवें चाहोगे ओवें होएगा। इट्स माय प्रॉमिस इमीडिएटली रिजल्ट। ओपन चैलेंज इल्मा दे माहिर A to Z समस्यावां दा फोन ते घर बैठे करवाओ हल। वशीकरण अते मुठ करनी, लव मैरिज, सौतन अते दुश्मन तो छुटकारा, पक्का काम पक्का हल, 101% गारंटी। अष्टाम पेपर समेत सब तो पहला काम करन दा वादा। नौकरी, प्रमोशन, कारोबार च परेशानी, घर च झगड़ा, कोर्ट केस, तलाक, प्रॉपर्टी झगड़ा, पति पत्नी च अनबन, जां दुटोना, मनमोहणी वशीकरण करवाओ जां तुड़वाओ, रुसे नूं मनाओ। हुणे कॉल करो बाबा सलीम खान 98 199 37 467।